ਲਾਈਵ ਟਾਕ ਐਟ 8 PM 'ਚ ਸਭ ਦਾ ਸਵਾਗਤ। ਅੱਜ ਦਾ ਆਪਣਾ ਵਿਸ਼ਾ ਹੈ ਹੈਬਿਟ ਹੈਕਸ। ਹੈਬਿਟ ਹੈਕਸ ਦਾ ਕੀ ਮਤਲਬ ਹੈ? ਹੈਬਿਟ ਹੈਕਸ ਦਾ ਮਤਲਬ ਇਹ ਹੈ ਕਿ ਆਪਾਂ ਜਿਹੜੀਆਂ ਆਪਣੀਆਂ ਹੈਬਿਟਸ ਹੈ ਉਹਨਾਂ ਨੂੰ ਜੇ ਚੇਂਜ ਕਰਨਾ ਹੋਵੇ, ਜੋ ਕਿ ਬਹੁਤ ਲੰਮੇ ਸਮੇਂ ਤੋਂ ਸਾਡੇ ਵਿੱਚ ਹੁੰਦੀਆਂ ਨੇ, ਕਿਉਂਕਿ ਬਚਪਨ ਤੋਂ ਹੀ ਅਸੀਂ ਜੋ ਵੀ ਸਿੱਖਦੇ ਹਾਂ, ਜੋ ਵੀ ਅਸੀਂ ਦੇਖਦੇ ਹਾਂ, ਜੋ ਵੀ ਅਸੀਂ ਗੇਨ ਕਰਦੇ ਹਾਂ, ਉਹ ਸਾਡੀ ਹੈਬਿਟਸ ਬਣ ਜਾਂਦੀਆਂ ਨੇ। ਪਰ ਉਹਨਾਂ ਨੂੰ ਚੇਂਜ ਕਰਨਾ ਬਹੁਤ ਮੁਸ਼ਕਿਲ ਹੁੰਦਾ। ਅਤੇ ਇਸ ਕਰਕੇ ਜੋ ਹੈ ਕਿ ਜਦੋਂ ਆਪਾਂ ਆਪਣੀਆਂ ਉਹ ਚੀਜ਼ਾਂ ਨੂੰ ਚੇਂਜ ਕਰਨਾ ਹੈ ਜਿਹੜੀਆਂ ਸਾਡੇ ਨਾਲ ਜੁੜੀਆਂ ਹੋਈਆਂ ਨੇ, ਅਤੇ ਜਿਹੜੀਆਂ ਇੱਕ ਇੰਪੋਸੀਬਲ ਹੀ ਹੁੰਦੀਆਂ ਨੇ, ਕਿਉਂਕਿ ਉਹ ਇੱਕ ਡੇਲੀ ਲਾਈਫ ਦੀ ਜੋ ਰੂਟੀਨ ਹੈ ਉਸ ਦੇ ਨਾਲ ਹੀ ਉਹ ਚੀਜ਼ਾਂ ਜੁੜੀਆਂ ਹੁੰਦੀਆਂ ਨੇ। ਅਤੇ ਇਸ ਕਰਕੇ ਇਹਨਾਂ ਨੂੰ ਹੈਕਸ ਆਪਾਂ ਕਹਿ ਸਕਦੇ ਹਾਂ ਕਿ ਜਿਹੜੀਆਂ ਹੈਬਿਟ ਹੈਕਸ ਕੀ ਹੋ ਸਕਦੇ ਨੇ, ਕਿ ਜਿਸ ਤਰ੍ਹਾਂ ਆਪਾਂ ਇੱਕ ਕੰਪਿਊਟਰ ਨੂੰ ਹੈਕ ਕਰ ਲੈਣੇ ਨੇ, ਕਿ ਇੱਕ ਬਾਹਰੋਂ ਆਪਾਂ ਇੱਕ ਪ੍ਰੋਗਰਾਮ ਜਨਰੇਟ ਕਰਦੇ ਹਾਂ ਕਿ ਜੋ ਇੱਕ ਕੰਪਿਊਟਰ ਦਾ ਪ੍ਰੋਗਰਾਮ ਬਣਿਆ ਹੁੰਦਾ ਉਸ ਦੇ ਵਿੱਚੋਂ ਕੁਛ ਵੀ ਜਿਹੜੇ ਹੈਕਰਸ ਨੇ ਕੋਈ ਵੀ ਇਨਫੋਰਮੇਸ਼ਨ ਕੱਢਣ ਵਾਸਤੇ ਜਾਂ ਭੇਜਣ ਵਾਸਤੇ ਇੱਕ ਐਕਸਟਰਾ ਐਨਰਜੀ ਜਾਂ ਐਕਸਟਰਾ ਸਟੈਪ ਲਿਆ ਜਾਂਦਾ ਵਾ, ਪਰ ਕੰਪਿਊਟਰ ਦੇ ਜਿਹੜੇ ਪ੍ਰੋਗਰਾਮ ਨੂੰ ਜਿਹੜਾ ਉਹ ਨਹੀਂ ਵਿੱਚ ਸਹਾਈ ਹੁੰਦਾ, ਬਾਹਰੋਂ ਇੱਕ ਪ੍ਰੋਗਰਾਮ ਭੇਜਿਆ ਜਾਂਦਾ। ਇਸੇ ਤਰੀਕੇ ਨਾਲ ਹੀ ਸਾਡਾ ਜਿਹੜਾ ਬ੍ਰੇਨ ਹੈ ਇਹ ਵੀ ਇੱਕ ਕੰਪਿਊਟਰ ਵਾਂਗ ਹੁੰਦਾ। ਇਸ ਦੇ ਨਾਲ ਜੇ ਅਸੀਂ ਜੋ ਸਾਡੇ ਮਾਈਂਡ ਦੀ ਪ੍ਰੋਗਰਾਮਿੰਗ ਸੈੱਟ ਹੋ ਗਈ, ਉਸ ਪ੍ਰੋਗਰਾਮਿੰਗ ਨੂੰ ਜੇ ਆਪਾਂ ਚੇਂਜ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਇੱਕ ਬਾਹਰੋਂ ਪ੍ਰੋਗਰਾਮ ਜਨਰੇਟ ਕਰਨਾ ਪਏਗਾ, ਜਿਹੜਾ ਮਤਲਬ ਕਿ ਸਾਡਾ ਬ੍ਰੇਨ ਜਿਸ ਨੂੰ ਅਸੈਪਟ ਕਰੇ। ਅਤੇ ਜਦੋਂ ਸਾਡਾ ਬ੍ਰੇਨ ਉਸ ਪ੍ਰੋਗਰਾਮ ਨੂੰ ਅਸੈਪਟ ਕਰੇਗਾ ਅਤੇ ਫਿਰ ਸਾਡੀਆਂ ਜਿਹੜੀਆਂ ਹੈਬਿਟਸ ਨੇ ਉਹ ਚੇਂਜ ਹੋਣ ਲੱਗ ਜਾਣਗੀਆਂ। ਪ੍ਰੋਗਰਾਮ ਦਾ ਮਤਲਬ ਇਹ ਹੈ ਕਿ ਸਾਨੂੰ ਸੋਚਣਾ ਪਏਗਾ, ਕਿਉਂਕਿ ਹੁਣ ਕੰਪਿਊਟਰ ਤਾਂ ਇੱਕ ਤੁਸੀਂ ਕਹਿ ਲਓ ਇਲੈਕਟ੍ਰੋਨਿਕ ਹੈ, ਉਸ ਦਾ ਤਾਂ ਜਿਹੜਾ ਪ੍ਰੋਗਰਾਮ ਹੈ ਇੱਕ ਤੁਸੀਂ ਜੋ ਵੀ ਆਪਾਂ ਸਿੰਪਲ ਵਰਡਸ ਕਹਿੰਦੇ ਹਾਂ, ਕੋਈ ਜਿਹੜੇ ਪ੍ਰੋਗਰਾਮਿੰਗ ਸੋਫਟਵੇਅਰ ਹੁੰਦੇ ਨੇ ਉਹ ਚਲੋ ਐਜੂਕੇਟਡ ਬੰਦੇ ਜਾਣਦੇ ਨੇ, ਪਰ ਜਿਹੜਾ ਹੁਣ ਸਾਡਾ ਮਾਈਂਡ ਹੈ ਇਹ ਤਾਂ ਹੁਣ ਇਹਦੇ ਵਿੱਚ ਤਾਂ ਕੋਈ ਵੀ ਹਜੇ ਇਸ ਤਰ੍ਹਾਂ ਦਾ ਨਹੀਂ ਸਾਇੰਸ ਆਈ ਕਿ ਆਪਾਂ ਬਾਹਰੋਂ ਕੁਛ ਵੀ ਆਪਣੇ ਬ੍ਰੇਨ ਦੇ ਨਾਲ ਕੋਈ ਵਾਇਰ ਦੀ ਫੋਰਮ ਦੇ ਵਿੱਚ ਕਨੈਕਟ ਕਰੀਏ ਅਤੇ ਅੰਦਰ ਪ੍ਰੋਗਰਾਮ ਟਰਾਂਸਫਰ ਕਰ ਦਈਏ ਬ੍ਰੇਨ ਦੇ। ਇਸ ਤਰ੍ਹਾਂ ਦਾ ਕੁਛ ਹੈ ਨਹੀਂ। ਇਸ ਕਰਕੇ ਜੋ ਵੀ ਆਪਾਂ ਨੂੰ ਆਪਣੇ ਬ੍ਰੇਨ ਦੇ ਵਿੱਚ ਚੇਂਜ ਲਿਆਉਣਾ ਪੈਂਦਾ ਹੈ ਉਹ ਥਰੂ ਥੋਟਸ ਲਿਆਉਣਾ ਪਏਗਾ। ਇੱਥੇ ਜਿਹੜੇ ਹੈਕ ਦਾ ਕੰਮ ਕਰਨਗੇ, ਬ੍ਰੇਨ ਨੂੰ ਜਿਹੜਾ ਚੇਂਜ ਕਰਨ ਦਾ ਕੰਮ ਕਰਨਗੇ, ਇੱਕ ਹੈਬਿਟਸ ਨੂੰ ਚੇਂਜ ਕਰਨ ਦਾ ਕੰਮ ਕਰਨਗੇ, ਉਹ ਸਾਡੇ ਥੋਟਸ ਹੋਣਗੇ। ਜਿਸ ਤਰ੍ਹਾਂ ਮੰਨ ਲਓ ਹੁਣ ਜੇ ਆਪਾਂ ਗੱਲ ਕਰੀਏ ਕਿ 18-19 ਈਅਰਸ ਓਲਡ ਜਿਹੜੇ ਹੁਣ ਯੰਗਸਟਰ ਨੇ, ਹੁਣ ਉਹਨਾਂ ਦਾ ਹੈਬਿਟ ਹੈ ਕਿ ਘੁੰਮਣਾ ਫਿਰਨਾ, ਸਵੇਰੇ ਉੱਠਣਾ ਅਤੇ ਉੱਠ ਕੇ ਸਿੱਧਾ ਆਪਣਾ ਜਦੋਂ ਵੀ ਰੈਡੀ ਹੋ ਕੇ ਅਤੇ ਘੁੰਮਣ ਫਿਰਨ ਨਿਕਲ ਜਾਣਾ। ਉਸ ਤੋਂ ਬਾਅਦ ਆਉਣਾ ਜਦੋਂ ਜੀ ਕੀਤਾ ਉਦੋਂ ਆਉਣਾ, ਅਤੇ ਨਹੀਂ ਤਾਂ ਆਉਣਾ ਹੀ ਨਹੀਂ। ਬਹੁਤ ਸਾਰੇ ਯੰਗਸਟਰਸ ਨੇ ਬਾਹਰ ਹੀ 2-2 3-3 ਦਿਨ ਉਹ ਘੁੰਮਦੇ ਨੇ, ਟਰੈਵਲ ਕਰਦੇ ਨੇ। ਅਤੇ ਇਸ ਤਰੀਕੇ ਨਾਲ ਉਹ ਫਿਰ ਜਿਹੜੇ ਮਾਈਂਡ ਸੈੱਟ ਇਸ ਤਰ੍ਹਾਂ ਬਣ ਜਾਂਦਾ ਅਤੇ ਇੱਕ ਸਾਡੇ ਅੰਦਰੋਂ ਹੀ ਉਹ ਪ੍ਰੋਗਰਾਮ ਜਨਰੇਟ ਹੋਇਆ ਹੁੰਦਾ ਉਹ ਥੋਟਸ ਦੇ ਵਿੱਚੋਂ ਹੀ ਆ। ਜੋ ਵੀ ਅਸੀਂ ਲੋਕਾਂ ਦੇ ਥੋਟਸ ਸੁਣਦੇ ਹਾਂ ਉਹ ਸਾਡੇ ਬ੍ਰੇਨ 'ਚ ਹੁੰਦੇ ਨੇ, ਆਪਾਂ ਉਹ ਥੋਟਸ ਦੇ ਹਿਸਾਬ ਨਾਲ ਹੀ ਕੰਮ ਕਰਦੇ ਹਾਂ। ਇਹ ਨਹੀਂ ਗਾ ਕਿ ਤੁਸੀਂ ਜਿਹੜਾ ਥੋਟ ਕੱਲ੍ਹ ਸੁਣਿਆ ਹੋਏਗਾ ਉਹਦੇ ਹਿਸਾਬ ਨਾਲ ਕੰਮ ਕਰੋਗੇ। ਜਿਹੜੇ ਵੀ ਤੁਹਾਡੇ ਥੋਟ ਨੇ, ਥੋਟ ਮਤਲਬ ਵਿਚਾਰ, ਜੋ ਵੀ ਤੁਸੀਂ ਵਿਚਾਰ ਸੁਣੇ ਨੇ, ਚਾਹੇ ਅੱਜ ਤੋਂ 20 ਸਾਲ ਪਹਿਲਾਂ ਉਹ ਵਿਚਾਰ ਸੁਣੇ ਹੋਣ, ਤੁਸੀਂ ਉਹਨਾਂ 20 ਸਾਲ ਪਹਿਲਾਂ ਵਾਲੇ ਵਿਚਾਰਾਂ ਦੇ ਹਿਸਾਬ ਨਾਲ ਵੀ ਕੰਮ ਕਰਦੇ ਹੋਵੋਗੇ। ਆਪਾਂ ਬਹੁਤ ਸਾਰੀਆਂ ਟਾਕਸ ਕੀਤੀਆਂ ਨੇ, ਹਰ ਰੋਜ਼ ਆਪਾਂ 8 PM 'ਤੇ ਲਾਈਵ ਹੁੰਦੇ ਹਾਂ ਅਤੇ ਆਪਣੇ 15 ਦੇ ਕਰੀਬ ਜਿਹੜੇ ਐਪੀਸੋਡ ਹੋ ਗਏ ਨੇ, ਅਤੇ ਉਸ ਦੇ ਵਿੱਚ ਆਪਾਂ ਜ਼ਿਆਦਾਤਰ ਜਿਹੜਾ ਸਬਕੌਂਸ਼ੀਅਸ ਮਾਈਂਡ ਦੀ ਵੀ ਆਪਾਂ ਗੱਲ ਕੀਤੀ ਹੈ ਕਿ ਸਬਕੌਂਸ਼ੀਅਸ ਮਾਈਂਡ ਇੱਕ ਐਸਾ ਪਾਰਟ ਹੁੰਦਾ ਸਾਡੇ ਬ੍ਰੇਨ ਦਾ ਜਿੱਥੇ ਸਾਰੇ ਥੋਟਸ ਆ ਉਹ ਸੇਵ ਹੋ ਜਾਂਦੇ ਨੇ, ਜਿੱਦਾਂ ਕੰਪਿਊਟਰ ਦੀ ਹਾਰਡ ਡਿਸਕ 'ਚ ਸੇਵ ਹੋ ਜਾਂਦੀਆਂ, ਮੋਬਾਈਲ ਦੀ ਮੈਮਰੀ 'ਚ ਸੇਵ ਹੋ ਜਾਂਦੇ ਨੇ, ਜਿੱਦਾਂ ਸਾਰੀ ਜਿਹੜੀ ਇਨਫੋਰਮੇਸ਼ਨ ਆ। ਇਸ ਤਰ੍ਹਾਂ ਸਾਡੇ ਬ੍ਰੇਨ ਦੇ ਵਿੱਚ ਵੀ ਇੱਕ ਪਾਰਟ ਹੁੰਦਾ ਜਿਹਨੂੰ ਸਬਕੌਂਸ਼ੀਅਸ ਮਾਈਂਡ ਕਹਿੰਦੇ ਆ, ਅਤੇ ਉਸ ਦੇ ਵਿੱਚ ਸਾਰੇ ਵਿਚਾਰ ਸਾਡੇ ਸੇਵ ਹੋ ਜਾਂਦੇ ਨੇ। ਜਦੋਂ ਤੋਂ ਸਾਡੀ ਸਮਝ ਬਣਦੀ ਆ, ਜਦੋਂ ਤੋਂ ਸਾਡਾ ਤੁਸੀਂ ਕਹਿ ਲਓ ਜਨਮ ਹੋ ਗਿਆ, ਉਦੋਂ ਤੋਂ
ਉਦੋਂ ਤੋਂ ਜਿਹੜਾ ਸਬਕੌਂਸ਼ੀਅਸ ਮਾਈਂਡ ਆਪਣੇ ਆਪ ਹੀ ਜਿਹੜਾ ਵਿਚਾਰਾਂ ਨੂੰ ਅਟਰੈਕਟ ਕਰਨਾ ਸ਼ੁਰੂ ਕਰ ਦਿੰਦਾ, ਅਤੇ ਜੋ ਆਪਣੇ ਆਪ ਹੀ ਉਹ ਜਿਹੜੇ ਵਿਚਾਰ ਸਾਡੇ ਰਿਕਾਰਡ ਹੁੰਦੇ ਨੇ। ਜਦੋਂ ਬੱਚੇ ਬੋਲਣ ਲੱਗ ਜਾਂਦੇ ਨੇ, ਸਮਝਣ ਲੱਗ ਜਾਂਦੇ ਨੇ, ਉਹ ਤਾਂ ਉਹਨਾਂ ਦਾ ਜਿਹੜਾ ਹੀ ਤੁਸੀਂ ਕਹਿ ਲਓਗੇ ਇੱਕ ਸਪੀਡ ਆ ਰਿਕਾਰਡਿੰਗ ਦੀ, ਸਾਡੇ ਬ੍ਰੇਨ 'ਚ ਥੋਟਸ ਦੀ, ਸਾਰੀਆਂ ਆਦਤਾਂ ਦੀ, ਜੋ ਵੀ ਬੱਚੇ ਦੇਖਦੇ ਨੇ, ਕੌਣ ਬੰਦਾ ਕੀ ਕਰ ਰਿਹਾ, ਕਿੱਥੇ ਜਾ ਰਿਹਾ, ਕਿਹਨੂੰ ਕੌਣ ਬੰਦਾ ਖਾ ਰਿਹਾ, ਕੀ ਇੰਨਾ ਛੋਟਾ ਛੋਟਾ ਉਹ ਜਿਹੜੀਆਂ ਚੀਜ਼ਾਂ ਹੁੰਦੀਆਂ ਸਾਡਾ ਬ੍ਰੇਨ ਨੋਟ ਕਰਦਾ, ਅਤੇ ਸਭ ਕੁਛ ਨੋਟ ਹੋਈ ਜਾਂਦਾ। ਅਤੇ ਜਦੋਂ ਮੀਨਜ਼ ਉਹਨਾਂ ਦੀ ਏਜ 11-12 ਸਾਲ ਦੀ ਆਉਂਦੀ ਆ, ਅਤੇ ਉਸ ਤੋਂ ਬਾਅਦ ਉਹੀ ਚੀਜ਼ਾਂ ਉਹ ਕਰਨੀਆਂ ਸ਼ੁਰੂ ਕਰ ਦਿੰਦੇ ਨੇ ਜੋ ਉਹਨਾਂ ਨੇ ਦੇਖੀਆਂ ਹੁੰਦੀਆਂ ਨੇ। ਅਤੇ ਨੈਕਸਟ ਜਦੋਂ 17-18 ਸਾਲ ਦੀ ਏਜ ਆਉਂਦੀ ਆ, ਅਤੇ ਉਸ ਤੋਂ ਬਾਅਦ ਫਿਰ ਜੋ ਵੀ ਉਹਨਾਂ ਨੇ 11-12 ਸਾਲ ਦੀ ਏਜ ਦੇ ਵਿੱਚ ਅਤੇ ਬਚਪਨ ਦੀ ਏਜ ਜਿਹੜਾ ਅਲਾਰਮ ਲਾ ਕੇ ਸਾਰਾ ਉਹਨਾਂ ਦੇ ਸਬਕੌਂਸ਼ੀਅਸ ਮਾਈਂਡ 'ਚ ਸਟੋਰ ਹੁੰਦਾ, ਉਹ ਸਭ ਉਹ ਚੀਜ਼ਾਂ ਕਰਦੇ ਨੇ। ਅਤੇ ਉਸ ਤੋਂ ਬਾਅਦ ਉਹ ਬਾਅਦ ਜੇ ਕਹੀਏ ਇਨਸਾਨ ਕੁਛ ਨਹੀਂ ਕਰ ਸਕਦਾ, ਕਿਉਂਕਿ ਸਾਡੀ ਮੈਮਰੀ ਆ, ਮੈਮਰੀ 'ਚ ਹੀ ਸਾਡੇ ਥੋਟ ਆਉਣੇ ਆ। ਜੋ ਸਾਡੇ ਮਾਈਂਡ 'ਚ ਥੋਟ ਆਏ ਉਹੀ ਸਾਡਾ ਡਿਸੀਜਨ ਹੋਏਗਾ, ਚਾਹੇ ਉਹ ਡਿਸੀਜਨ ਗਲਤ ਹੋ ਜੇ, ਚਾਹੇ ਉਹ ਇਹਨਾਂ ਲੱਖਾਂ ਬੰਦਿਆਂ ਦਾ ਨੁਕਸਾਨ ਹੋ ਜੇ, ਚਾਹੇ ਲੱਖਾਂ ਦਾ ਫਾਇਦਾ ਹੋ ਜੇ। ਸਾਡਾ ਸਬਕੌਂਸ਼ੀਅਸ ਮਾਈਂਡ ਸਾਨੂੰ ਕੀ ਕਹਿੰਦਾ, ਅਸੀਂ ਹਮੇਸ਼ਾ ਉਸੇ ਚੀਜ਼ ਨੂੰ ਹੀ ਯਾਦ ਰੱਖਦੇ ਹਾਂ, ਅਤੇ ਉਹ ਸਭ ਕੁਛ ਹੀ ਕਹਿੰਦੇ ਹਾਂ। ਮੀਨਜ਼ ਆਪਾਂ ਉਸ ਤੋਂ ਬਾਹਰ ਨਹੀਂ ਹੋ ਸਕਦੇ। ਇਸ ਕਰਕੇ ਸਾਨੂੰ ਇਹੀ ਦੇਖਣਾ ਪੈਂਦਾ ਕਿ ਅਸੀਂ ਕੀ ਗੱਲ ਸੁਣ ਰਹੇ ਹਾਂ, ਕਿੱਥੇ ਹਾਂ, ਕੌਣ ਸਾਨੂੰ ਕੀ ਕਹਿ ਰਿਹਾ, ਕਿਉਂਕਿ ਸਾਡੇ ਸਬਕੌਂਸ਼ੀਅਸ ਮਾਈਂਡ 'ਚ ਹੀ ਚੀਜ਼ਾਂ ਜਾਂਦੀਆਂ ਨੇ, ਅਤੇ ਉਹਨਾਂ ਤੋਂ ਹੀ ਸਾਡੀਆਂ ਜਿਹੜੀਆਂ ਹੈਬਿਟਸ ਬਣਦੀਆਂ ਨੇ। ਅਤੇ ਇਹ ਤਾਂ ਮੀਨਜ਼ ਇੱਕ ਤੁਸੀਂ ਕਹ ਲਓ ਇਸ ਤਰ੍ਹਾਂ ਦਾ ਚੀਜ਼ ਹੈ ਕਿ ਸਬਕੌਂਸ਼ੀਅਸ ਮਾਈਂਡ ਜੋ ਤੁਹਾਨੂੰ ਅੱਜ ਕਿਹਾ ਗਿਆ, ਹੋ ਸਕਦਾ ਤੁਸੀਂ ਉਹ ਚੀਜ਼ਾਂ 5 ਸਾਲ ਬਾਅਦ ਕਰ ਦਿਓ, ਕਿਉਂਕਿ ਜਦੋਂ ਵੀ ਸਾਡੇ ਥੋਟਸ ਆਉਣੇ ਨੇ, ਹੁਣ ਜੇ ਆਪਾਂ ਹੁਣ ਦੀ ਗੱਲ ਕਰੀਏ, ਜਿੱਦਾਂ ਆਪਾਂ ਇੱਕ ਟਾਕ 'ਚ ਪਹਿਲਾਂ ਵੀ ਕਿਹਾ ਸੀ, ਜੋ ਹੁਣ ਮੈਂ ਬੋਲ ਰਿਹਾ ਹਾਂ ਇਹ ਮੇਰੇ ਕੋਲ ਕੋਈ ਬੁੱਕ ਨਹੀਂ ਹੁੰਦੀ। ਆਪਾਂ ਹਮੇਸ਼ਾ ਇਹ ਗੱਲ ਕਰੀ ਦੀ ਕਿ ਜਦੋਂ ਵੀ ਗੱਲ ਕਰੀਏ ਕਰਨੀ ਆਪਾਂ ਸਾਰੀ ਜਿੰਨੇ ਵੀ ਆਪਣੇ ਐਪੀਸੋਡਸ ਹੋਏ ਨੇ 15-16, ਅਤੇ ਆਪਾਂ ਐਕਸਪੀਰੀਅੰਸ ਤੋਂ ਹੀ ਗੱਲ ਕਰਨੀ ਆ। ਅਤੇ ਐਕਸਪੀਰੀਅੰਸ ਤੋਂ ਗੱਲ ਕਰਨ ਦਾ ਆਪਾਂ ਤੁਹਾਨੂੰ ਇਹ ਵੀ ਦੱਸਿਆ ਸੀ ਕਿ ਕਿਉਂ ਆਪਾਂ ਐਕਸਪੀਰੀਅੰਸ ਤੋਂ ਗੱਲ ਕਰਨੀ ਆ, ਕਿਉਂਕਿ ਸਾਨੂੰ ਇਹ ਚੀਜ਼ਾਂ ਜਿਹੜੀਆਂ ਯਾਦ ਰਹਿ ਜਾਣ। ਜੇ ਅਸੀਂ ਬੁੱਕ ਲੈਂਗੁਏਜ ਯੂਜ਼ ਕਰਾਂਗੇ, ਬੁੱਕ ਦੇ ਵਿੱਚ ਆਪਾਂ ਗੂਗਲ 'ਤੇ ਵੀ ਸਰਚ ਕਰ ਸਕਦੇ ਹਾਂ ਹੈਬਿਟ ਹੈਕਸ, ਉੱਥੇ ਉਹ ਇੰਗਲਿਸ਼ 'ਚ ਲਿਖੀਆਂ ਆ ਜਾਣਗੀਆਂ, ਜਿੱਦਾਂ ਸਾਡਾ ਸਕੂਲ ਸਿਸਟਮ, ਐਕੈਡੈਮਿਕ ਸਿਸਟਮ ਆ। ਹੁਣ ਤੁਸੀਂ ਜੇ ਇਹੀ ਸਬਜੈਕਟ ਲਗਾ ਦਿਓ ਹੈਬਿਟ ਹੈਕਸ, ਬੱਚਿਆਂ ਨੂੰ ਕਹਿ ਦੋਗੇ ਰਾਈਟ ਹੈਬਿਟ ਹੈਕਸ, ਐਕਸਪਲੇਨ ਹੈਬਿਟ ਹੈਕਸ, ਅਤੇ ਉਹ ਲਿਖ ਦੇਣਗੇ ਫਟਾਫਟ ਯਾਦ ਕਰਕੇ ਇੰਗਲਿਸ਼ 'ਚ। ਪਰ ਉਹ ਉਹਨਾਂ ਦੇ ਮਾਈਂਡ ਦੇ ਵਿੱਚ ਨਹੀਂ ਚੀਜ਼ਾਂ ਬੈਠਣਗੀਆਂ, ਕਿਉਂਕਿ ਉਹਨਾਂ ਨੇ ਉਹ ਇੱਕ ਦਿਨ 'ਚ ਯਾਦ ਕਰ ਲਈਆਂ, ਦੂਸਰੇ ਦਿਨ ਲਿਖਤੀਆਂ, ਅਤੇ 5-6 ਦਿਨ ਬਾਅਦ ਵਾਸ਼ ਹੋ ਜਾਣਾ ਸਾਰਾ ਕੁਛ। ਮੀਨਜ਼ ਯਾਦ ਸਾਨੂੰ ਉਹੀ ਚੀਜ਼ਾਂ ਰਹਿੰਦੀਆਂ ਨੇ ਜੋ ਸਾਡਾ ਐਕਸਪੀਰੀਅੰਸ ਹੁੰਦਾ, ਜਾਂ ਜਦੋਂ ਅਸੀਂ ਕਿਸੇ ਦੀ ਗੱਲ ਸੁਣਦੇ ਹਾਂ ਜਿਸ ਨੇ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਦੇਖੀਆਂ ਹੋਣ ਅਤੇ ਉਹਨੂੰ ਯਾਦ ਹੋਣ। ਹੁਣ ਮੈਨੂੰ ਜੇ ਇਹ ਚੀਜ਼ਾਂ ਯਾਦ ਨੇ ਤਾਂ ਤੁਸੀਂ ਕਹਿ ਲਓ ਕਿ ਮੇਰੇ ਜਿਹੜੇ ਪਿਛਲੇ ਸਾਲ ਲੰਘੇ ਨੇ ਇਸੇ ਵਿੱਚ ਹੀ ਲੰਘੇ ਨੇ, ਕਿ ਐਨਾਲਾਈਜ਼ ਹੀ ਮੈਂ ਕੀਤਾ ਸਾਰੀ ਲਾਈਫ ਦੇ ਵਿੱਚ ਕਿ ਇਸ ਧਰਤੀ 'ਤੇ ਹੋ ਕੀ ਰਿਹਾ। ਮੀਨਜ਼ ਕਈ ਕੰਟਰੀਜ਼ ਐਨੇ ਡਿਵੈਲਪ ਨੇ, ਉਹ ਸਿਰਫ ਕੰਟਰੀਜ਼ ਹੀ ਡਿਵੈਲਪ ਨੇ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਸੀ ਕਿ ਮੈਂ 5 ਸਾਲ ਉੱਥੇ ਕੈਨੇਡਾ 'ਚ ਰਹਿ ਕੇ ਆਇਆ, ਉੱਥੇ ਵੀ ਮੈਂ ਦੇਖਿਆ, ਅਤੇ ਇੱਥੇ ਮੈਂ ਜਦੋਂ ਆਇਆ ਇੱਥੇ ਵੀ ਮੈਂ ਦੇਖਿਆ, ਅਤੇ ਆਪਣਾ ਕੰਟਰੀ ਜਿਹੜਾ ਬੈਟਰ ਹੀ ਮੈਂ ਕਹਿੰਦਾ ਹਾਂ, ਕਿਉਂਕਿ ਇੱਥੇ ਸਭ ਕੁਝ ਠੀਕ ਆ, ਬਸ ਇੱਕ ਐਜੂਕੇਸ਼ਨ ਦੀ ਕਮੀ ਆ। ਜੋ ਮੈਂ ਗੱਲ ਕਰ ਰਿਹਾ ਜਿੱਦਾਂ ਸਬਕੌਂਸ਼ੀਅਸ ਮਾਈਂਡ ਜਾਂ ਇਸ ਤਰ੍ਹਾਂ ਦੀ, ਇਹ ਤੁਹਾਡੀਆਂ ਹਾਈ ਲੈਵਲ ਦੀਆਂ ਐਜੂਕੇਸ਼ਨ ਆ, ਇਹ ਚੀਜ਼ਾਂ ਵੀ ਮੀਨਜ਼ ਸਾਡੇ ਸਿਲੇਬਸ 'ਚ ਹੋਣੀਆਂ ਚਾਹੀਦੀਆਂ, ਤਾਂ ਕਿ ਬੱਚੇ ਜਾਣ ਸਕਣ ਕਿ ਸਬਕੌਂਸ਼ੀਅਸ ਮਾਈਂਡ 'ਚ ਹੀ ਸਭ ਕੁਝ ਜਾਂਦਾ, ਤਾਂ ਕਿ ਅਸੀਂ ਉਹਨਾਂ ਲੋਕਾਂ ਦੇ ਕੋਲ ਨਾ ਖੜੀਏ ਜਿਹੜੇ ਸਾਡੇ ਮਾਈਂਡ ਨੂੰ ਇੱਦਾਂ ਭਰ ਦਿੰਦੇ ਨੇ ਗੱਲਾਂ ਨਾਲ, ਅਤੇ ਉੱਥੋਂ ਫਿਰ ਅੱਗੇ ਹੈਬਿਟਸ ਬਣ ਜਾਂਦੀਆਂ ਨੇ। ਇਹ ਜਿਹੜੀ ਚੀਜ਼ ਆ ਇਹ ਸਾਡੇ ਜੇ ਸਿਲੇਬਸ 'ਚ ਹੋਏਗੀ ਤਾਂ ਇਹਦੇ ਨਾਲ ਵੀ ਜਿਹੜਾ ਸਾਡੇ ਮਾਈਂਡ ਜਿਹੜੇ ਬਹੁਤ ਡਿਵੈਲਪ ਹੋਣਗੇ, ਅਤੇ ਆਪਾਂ ਡਿਵੈਲਪਮੈਂਟ ਵੱਲ ਹੀ ਜਾਵਾਂਗੇ। ਸਾਡੇ ਮਾਈਂਡ 'ਚ ਕਦੇ ਆਏਗੀ ਨਹੀਂ ਗੱਲ ਕਿ ਅਸੀਂ ਉਸ ਬੰਦੇ ਨੂੰ ਇੱਦਾਂ ਥੱਲੇ ਕਰ ਦਈਏ, ਉਸ ਬੰਦੇ ਨੂੰ ਫਸਾ ਦਈਏ, ਉਹ ਬੰਦਾ ਕਿਉਂ ਇੰਨਾ ਬੋਲਦਾ, ਉਹ ਇੱਦਾਂ ਆ, ਉਹ ਉੱਦਾਂ ਆ। ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਸਾਡੇ ਮਾਈਂਡ ਦੇ ਵਿੱਚ ਭਰੀਆਂ ਹੁੰਦੀਆਂ ਨੇ, ਅਤੇ ਆਸੇ ਪਾਸੇ ਦੇ ਵਾਤਾਵਰਨ ਤੋਂ ਭਰੀਆਂ ਹੁੰਦੀਆਂ ਨੇ। ਹੁਣ ਜਿਹੜੇ ਬੰਦੇ ਡਿਵੈਲਪ ਨੇ ਉਹ ਤੁਹਾਡੀਆਂ ਗੱਲਾਂ ਸੁਣ ਕੇ ਹੀ ਪਤਾ ਲਾ ਲੈਂਦੇ ਨੇ ਕਿ ਤੁਹਾਡੇ ਆਸ-ਪਾਸ ਕਿਹੋ ਜਿਹੇ ਲੋਕ ਨੇ, ਕਿਉਂਕਿ ਉਹਨਾਂ ਨੂੰ ਹੁਣ ਜੇ ਮੈਨੂੰ ਪਤਾ ਵਾ ਸਬਕੌਂਸ਼ੀਅਸ ਮਾਈਂਡ ਦਾ, ਅਤੇ ਉਹਨਾਂ ਨੂੰ ਵੀ ਪਤਾ ਹੀ ਹੋਏਗਾ। ਜੋ ਬੰਦੇ ਐਨਾਲਾਈਜ਼ ਕਰਦੇ ਨੇ ਲਾਈਫ ਦਾ, ਉਹ ਜਾਂਦੇ ਨੇ ਇਨਫੋਰਮੇਸ਼ਨ ਵੱਲ ਭੱਜਦੇ ਨੇ, ਆਪੇ ਹੀ ਫਿਰ ਹੌਲੀ ਹੌਲੀ ਆਪਾਂ ਨੂੰ ਲਾਈਫ ਇਨਫੋਰਮੇਸ਼ਨ ਗੈਦਰ ਹੁੰਦੀ ਹੈ, ਕੀ ਲਾਈਫ ਆ, ਕਿਸ ਤਰ੍ਹਾਂ ਥੋਟ ਬਣੇ, ਕਿਸ ਤਰ੍ਹਾਂ ਸਾਰਾ ਪ੍ਰੋਸੈਸ ਚੱਲ ਰਿਹਾ। ਅਤੇ ਜਿਹੜੇ ਬੰਦੇ ਥੋੜ੍ਹੇ ਜਿਹੇ ਇੱਦਾਂ
ਰਿਸਰਚ ਵਾਲੇ ਹੁੰਦੇ ਨੇ, ਉਹ ਤਾਂ ਬੰਦੇ ਦੀਆਂ 2-4 ਲਾਈਨਾਂ ਸੁਣ ਕੇ ਜੋ ਬੋਲ ਰਿਹਾ ਉਹਦੇ ਤੋਂ ਹੀ ਉਹ ਐਗਜ਼ੈਕਟ ਆਈਡੀਆ ਲਗਾ ਲੈਂਦੇ ਨੇ ਕਿ ਇਸ ਬੰਦੇ ਦੇ ਆਸ-ਪਾਸ ਕਿਸ ਤਰ੍ਹਾਂ ਦੇ ਬੰਦੇ ਨੇ ਅਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਲੋਕ ਨੇ ਕੀ ਕੰਮ ਕਰਨਗੇ। ਅਤੇ ਇਹ ਚੀਜ਼ਾਂ ਹੁਣ ਸਾਡੇ ਤਾਂ ਮੈਨੂੰ ਲੱਗਦਾ ਸ਼ਾਇਦ ਹੀ ਇਹ ਕੋਈ 10% ਲੋਕ ਹੋਣੇ ਜਿਨ੍ਹਾਂ ਨੂੰ ਇਹ ਕੁਛ ਪਤਾ ਹੋਵੇ, ਅਤੇ ਉਹ ਵੀ ਫੋਰਨ ਕੰਟਰੀ 'ਚ ਹੀ ਮੂਵ ਹੋ ਜਾਂਦੇ ਆ, ਕਿਉਂਕਿ ਜਿਨ੍ਹਾਂ ਕੋਲ ਥੋੜ੍ਹੀ ਨੌਲੇਜ ਹੁੰਦੀ ਹੈ ਇੱਥੇ ਆਪਣੀ ਇੰਨੇ ਕਦਰ ਨਹੀਂ ਹੁੰਦੀ ਨੌਲੇਜ ਦੀ। ਇੱਥੇ ਆਪਣਾ ਥੋੜ੍ਹਾ ਜਿਹਾ ਐਂਬੈਰਸਮੈਂਟ, ਇੱਕ ਨੌਲੇਜ ਵਾਲੇ ਬੰਦੇ ਨੂੰ ਐਂਬੈਰਸਮੈਂਟ ਬਹੁਤ ਸਹਾਰਨੀ ਪੈਂਦੀ ਹੈ, ਕਿਉਂਕਿ ਨੌਲੇਜ ਵਾਲੇ ਬੰਦੇ ਨੂੰ ਜੇ ਕੋਈ ਥੋੜ੍ਹਾ ਜਿਹਾ ਕੁਛ ਕਹਿੰਦਾ ਆ ਅਤੇ ਉਹਨੂੰ ਮੀਨਜ਼ ਥੋੜ੍ਹਾ ਜਿਹਾ ਸ਼ੌਕ ਵੀ ਲੱਗਦਾ, ਜਿੱਦਾਂ ਆਪਾਂ ਕਹਿੰਦੇ ਕਿ ਬ੍ਰੇਨ ਸਟੋਕ ਵੀ ਉਹਨਾਂ ਨੂੰ ਲੱਗ ਜਾਂਦੇ ਨੇ ਜਿਹੜੇ ਨੌਲੇਜ ਵਾਲੇ ਬੰਦੇ ਨੇ। ਕਿਉਂਕਿ ਹੁਣ ਜੋ ਸਾਡਾ ਆਮ ਹੈ ਸਾਰਾ ਕੁਝ ਸਿਸਟਮ, ਚਾਹੇ ਤੁਸੀਂ ਜੋ ਮਰਜ਼ੀ ਅਦਾਰਾ ਲੈ ਲਓ, ਉਹਦੇ ਵਿੱਚ ਮੀਨਜ਼ ਕਿਸੇ ਕੋਲ ਕੋਈ ਇਨਫੋਰਮੇਸ਼ਨ ਨਹੀਂ, ਕੀ ਇਨਸਾਨ ਨੇ, ਕੀ ਪਬਲਿਕ ਹੈ, ਕੀ ਦੇਸ਼ ਦੇ ਲੋਕ ਨੇ, ਕੀ ਇਹਨਾਂ ਦੀ ਰਿਸਪੈਕਟ ਆਪਾਂ ਕਰਨੀ ਆ। ਇਹ ਮੀਨਜ਼ ਇਹਨਾਂ ਦੇ ਕਰਕੇ ਹੀ ਸਾਰਾ ਦੇਸ਼ ਖੜ੍ਹਾ। ਕੋਈ ਇਸ ਤਰ੍ਹਾਂ ਦੀ ਗੱਲ ਕਿਸੇ ਦੇ ਮਾਈਂਡ ਦੇ ਵਿੱਚ ਭੇਜੀ ਹੀ ਨਹੀਂ ਜਾਂਦੀ। ਇਹੀ ਭੇਜੀ ਜਾਂਦਾ ਵਾ ਕਿ ਬਸ ਕਿ ਤੁਸੀਂ ਵਧੀਆ ਆ, ਤੁਹਾਡੇ ਤੋਂ ਉੱਪਰ ਕੋਈ ਨਹੀਂ, ਜੇ ਤੁਹਾਨੂੰ ਕੋਈ ਕੁਛ ਕਹਿੰਦਾ ਚੱਕ ਲਓ, ਇੱਦਾਂ ਕਰ ਦਿਓ, ਉੱਦਾਂ ਕਰ ਦਿਓ। ਉਹੀ ਜਿਹੜੀਆਂ ਗੱਲਾਂ ਨੇ ਆਪਣੀਆਂ, ਇਹੀ ਗੱਲਾਂ ਸਾਡੇ ਜਿਹੜੇ ਦੇਸ਼ ਦੀਆਂ ਨੇ, ਅਤੇ ਇਹਨਾਂ ਕਰਕੇ ਹੀ ਮੀਨਜ਼ ਜਿਹੜਾ ਸਾਡਾ ਸਾਰਾ ਰੈਪੂਟੇਸ਼ਨ ਆ ਥਰੂ ਆਊਟ ਦਾ ਵਰਲਡ ਇਹ ਡਾਊਨ ਹੁੰਦਾ। ਜਿੰਨੀਆਂ ਵੀ ਰੈਂਕਿੰਗ ਹੁੰਦੀਆਂ ਨੇ, ਚਾਹੇ ਜਿਹੜੇ ਮਰਜ਼ੀ ਡਿਪਾਰਟਮੈਂਟ ਹੋਣ, ਹੁਣ ਮੀਨਜ਼ ਇੱਦਾਂ ਦੇ ਵੀ ਡਿਪਾਰਟਮੈਂਟ ਹੈਗੇ ਨੇ ਜਿੱਥੇ ਤੁਸੀਂ ਕਹਿ ਲਓ ਕਿ ਰੈਂਕ 1 'ਤੇ ਆਹ ਡਿਪਾਰਟਮੈਂਟ, ਰੈਂਕ 2 'ਤੇ ਪੂਰੇ ਧਰਤੀ ਦੇ ਵਿੱਚ ਰੈਂਕ 1, ਰੈਂਕ 2 ਅਤੇ ਆਪਣੇ ਰੈਂਕ ਵੀ ਚੈੱਕ ਦੇਖ ਲਿਓ ਕਰਕੇ ਕਿੰਨੇ ਕੁ ਰੈਂਕ। ਉਹ ਰੈਂਕ ਇਸੇ ਕਰਕੇ ਹੀ ਨਹੀਂ, ਕਿਉਂਕਿ ਜੋ ਆਪਾਂ ਅੱਜ ਗੱਲ ਕਰ ਰਹੇ ਹਾਂ ਇਹ ਚੀਜ਼ਾਂ ਹੀ ਰੈਂਕ ਬਣਾਉਂਦੀਆਂ ਨੇ। ਜਦੋਂ ਵੀ ਤੁਹਾਡਾ ਕੋਈ ਫੋਰਨ ਦਾ ਜੇ ਵੱਡਾ ਬੰਦਾ ਵਾ ਜਿਹੜਾ ਉਹ ਆਏਗਾ ਚੈੱਕ ਕਰਨ, ਮੰਨ ਲਓ ਆਪਣੇ ਕੰਟਰੀ ਨੂੰ ਇਹ ਕਿੱਦਾਂ ਦਾ ਵਾ, ਇੱਥੇ ਉਹਨੇ ਰੈਂਕਿੰਗ ਕਰਨੀ ਹੋਵੇ, ਤਾਂ ਉਹ ਤੁਹਾਡੇ ਨਾਲ ਗੱਲਬਾਤ ਕਰੇਗਾ, ਤੁਹਾਡੇ ਆਸੇ-ਪਾਸੇ ਲੋਕਾਂ ਨੂੰ ਦੇਖੇਗਾ ਅਤੇ ਉਹ ਸਬਕੌਨਸ਼ੀਅਸ ਮਾਈਂਡ ਦਾ ਉਹਨੂੰ ਪਤਾ ਲੱਗ ਜਾਏਗਾ ਜੋ ਇਹ ਗੱਲਾਂ ਕਰ ਰਹੇ ਨੇ ਇਹਨਾਂ ਦੇ ਮਾਈਂਡ 'ਚ ਭਰੀਆਂ ਹੋਈਆਂ ਨੇ, ਇੰਨੇ ਸਾਲ ਤੋਂ ਇਹ ਇੱਥੇ ਰਹਿ ਰਹੇ ਨੇ ਅਤੇ ਇਸ ਤਰ੍ਹਾਂ ਦੇ ਲੋਕ ਨੇ ਇਹਨਾਂ ਸਾਹਮਣੇ। ਫਿਰ ਉਹਨਾਂ ਨੇ ਰੈਂਕਿੰਗ ਕੀ ਦੇਣੀ ਹੈ? ਉਹ ਪਬਲਿਕ ਦੀ ਹਾਲਤ ਦੇਖ ਲੈਣਗੇ। ਜਿਹੜੇ ਰੈਂਕ ਕਰਨ ਵਾਲੇ, ਜਿਹੜੇ ਕੰਟਰੀਜ਼ ਨੂੰ ਰੈਂਕ ਕਰਦੇ ਨੇ, ਉਹ ਪਬਲਿਕ ਨੂੰ ਦੇਖ ਲੈਣਗੇ ਕਿ ਆਹ ਪਬਲਿਕ ਇੰਨੀ ਇੰਟੈਲੀਜੈਂਟ ਹੈ, ਪਬਲਿਕ ਕੋਲ ਇਹ ਚੀਜ਼ ਇੰਨੀ ਇੰਪੋਰਟੈਂਟ ਹੈ ਅਤੇ ਇਹਨਾਂ ਨੂੰ ਇਹ ਕਿਸ ਤਰ੍ਹਾਂ ਇਗਨੋਰ ਕਰ ਰਹੇ ਨੇ। ਅਤੇ ਜੇ ਇਗਨੋਰ ਕਰ ਰਹੇ ਨੇ ਤਾਂ ਇਹਨਾਂ ਦੇ ਮਾਈਂਡ 'ਚ ਗੱਲਾਂ ਭਰੀਆਂ ਹੋਈਆਂ ਨੇ ਕਿ ਇਗਨੋਰ ਕਰਨਾ, ਉਹ ਵੀ ਇੰਟੈਲੀਜੈਂਟ ਜਾਂ ਨੌਲੇਜ ਵਾਲੇ ਲੋਕਾਂ ਨੂੰ, ਐਜੂਕੇਟਡ ਲੋਕਾਂ ਨੂੰ। ਅਤੇ ਫਿਰ ਉੱਥੇ ਜਿਹੜੇ ਰੈਂਕਿੰਗ ਉਹ ਕੀ ਕਰਨਗੇ, ਰੈਂਕਿੰਗ ਦਾ ਫਿਰ 0 'ਤੇ ਹੀ ਹੋਏਗੀ। ਜੇ ਨੌਲੇਜ ਵਾਲੇ ਐਜੂਕੇਟਡ ਬੰਦਿਆਂ ਨੂੰ ਹੀ ਆਪਾਂ ਇਗਨੋਰ ਕਰਦਾ, ਫਿਰ ਅੱਗੇ ਦਾ ਹਾਰਡ ਵਰਕਰ ਨੇ ਉਹਨਾਂ ਨੂੰ ਸੰਭਾਲਣਾ, ਉਸ ਤੋਂ ਬਾਅਦ ਜਿਹੜਾ ਸਾਰਾ ਉਹਨਾਂ ਦੀ ਲਾਈਫ ਨੂੰ ਦੇਖਣਾ, ਅਤੇ ਉਹ ਤਾਂ ਬਾਅਦ ਦੀਆਂ ਗੱਲਾਂ ਨੇ। ਪਹਿਲਾਂ ਤਾਂ ਉਹ ਜੇ ਆਉਂਦੇ ਨੇ ਜੇ ਬਾਹਰੋਂ, ਤਾਂ ਉਹ ਸਾਡਾ ਹੈਬਿਟਸ ਹੀ ਦੇਖ ਲੈਂਦੇ ਨੇ ਕਿ ਹੈਬਿਟਸ ਸਾਡੀਆਂ ਕੀ ਨੇ। ਜੋ ਸਾਡੀਆਂ ਹੈਬਿਟਸ ਹੁੰਦੀਆਂ ਨੇ ਉੱਥੋਂ ਉਹਨਾਂ ਨੂੰ ਨਹੀਂ ਪਤਾ ਲੱਗ ਜਾਂਦਾ ਕਿ ਇਹਨਾਂ ਨੂੰ ਇਸ ਰੈਂਕ 'ਤੇ ਰੱਖੋ, ਬਸ ਇਸ ਤੋਂ ਜ਼ਿਆਦਾ ਰੈਂਕ ਨਹੀਂ ਰੱਖ ਸਕਦੇ। ਪਰ ਜੇ ਸਾਡੇ ਇੱਥੇ ਇਹ ਦੇਸ਼ ਦੇ ਵਿੱਚ ਇਹ ਸਟੱਡੀ ਸਟਾਰਟ ਹੋ ਜਾਏ, ਮੀਨਜ਼ ਸਾਰਿਆਂ ਨੂੰ ਪੜ੍ਹਾਇਆ ਜਾਵੇ, ਟ੍ਰੇਨਡ ਕੀਤਾ ਜਾਵੇ ਕਿ ਜਿਹੜੇ ਤੁਹਾਡੇ ਮਾਈਂਡ ਨੇ ਇਹਨਾਂ ਨੂੰ ਤੁਸੀਂ ਚੰਗੀ ਇਨਫੋਰਮੇਸ਼ਨ ਦੇ ਨਾਲ ਜੋੜੋ, ਚੰਗੀ ਇਨਫੋਰਮੇਸ਼ਨ ਹੀ ਗੈਦਰ ਕਰੋ। ਪਰ ਇਹ ਚੀਜ਼ਾਂ ਦੱਸਣੀਆਂ ਪੈਣਗੀਆਂ, ਜਿੱਦਾਂ ਆਪਾਂ ਕਹਿੰਦੇ ਸੀ ਇੱਕ ਟੈਕਨੀਕਲ ਲਾਈਨ, ਮੈਂ ਕਿਹਾ ਸੀ ਇਹ ਟੈਕਨੀਕਲ ਲਾਈਨ ਆ ਕਿ ਜਿੰਨਾ ਟਾਈਮ ਸਾਨੂੰ ਕੋਈ ਗੱਲ ਦੱਸਦਾ ਨਹੀਂ ਓਨਾ ਟਾਈਮ ਸਾਨੂੰ ਗੱਲ ਪਤਾ ਲੱਗਦੀ ਨਹੀਂ। ਮੈਂ ਹੁਣ ਟੈਕਨੀਕਲ ਲਾਈਨ ਉਹਨੂੰ ਕਹਿੰਦਾ ਜਿਹਨੂੰ ਕੋਈ ਤੋੜ ਨਾ ਸਕੇ, ਜਿਹਨੂੰ ਕੋਈ ਇਸ ਗੱਲ ਨੂੰ ਕੋਈ ਤੋੜ ਨਾ ਸਕੇ, ਆਪਦੀ ਗੱਲ ਨਾ ਵਿੱਚ ਰੱਖ ਸਕੇ ਕਿ ਨਹੀਂ ਜੀ ਇਹ ਲਾਈਨ ਤਾਂ ਗਲਤ ਹੈ, ਇੱਥੇ ਲਾਈਨ ਫੇਲ ਹੋ ਜਾਂਦੀ ਆ। ਜਿਸ ਤਰ੍ਹਾਂ ਕੀ ਮੈਂ ਲਾਈਨ ਬੋਲੀ ਸੀ ਉਹਨੇ ਕਿ ਜਿੰਨਾ ਟਾਈਮ ਆਪਾਂ ਨੂੰ ਕੋਈ ਗੱਲ ਦੱਸਦਾ ਨਹੀਂ ਉਨਾ ਟਾਈਮ ਆਪਾਂ ਨੂੰ ਗੱਲ ਪਤਾ ਨਹੀਂ ਲੱਗਦੀ। ਇਹ ਹੁਣ ਜਿਹੜੀ ਇੱਕ ਟੈਕਨੀਕਲ ਲਾਈਨ ਹੋ ਗਈ। ਹੁਣ ਇਹ ਆ ਕਿ ਜਿੰਨਾ ਟਾਈਮ ਸਾਡੇ ਦੇਸ਼ ਨੂੰ ਕੋਈ ਕੁਛ ਦੱਸੇਗਾ ਨਹੀਂ, ਜਿੰਨਾ ਟਾਈਮ ਸਾਡੀ ਪਬਲਿਕ ਨੂੰ ਕੋਈ ਕੁਛ ਦੱਸੇਗਾ ਨਹੀਂ, ਜਿੰਨਾ ਟਾਈਮ ਸਾਡੇ ਸਿਸਟਮ ਨੂੰ ਕੋਈ ਕੁਛ ਦੱਸੇਗਾ ਨਹੀਂ, ਉਹਨਾਂ ਟਾਈਮ ਉਹਨਾਂ ਨੂੰ ਪਤਾ ਨਹੀਂ ਲੱਗੇਗਾ। ਹੁਣ ਜੇ ਜਿਹੜੇ ਦੱਸਣ ਵਾਲੇ ਲੋਕ ਨੇ ਜੀ ਉਹ ਥੱਲੇ ਹੋਣ ਅਤੇ ਜਿਨ੍ਹਾਂ ਨੇ ਫੈਸਲਾ ਕਰਨਾ ਇਹ ਦੱਸਣ ਕਿ ਨਾ ਦੱਸਣ ਉਹ ਉੱਤੇ ਹੋਣ, ਫਿਰ ਤਾਂ ਮੀਨਜ਼ ਗੱਲ
ਨਾ ਉਹ ਦੱਸਣ ਵਾਲੇ ਦੱਸ ਸਕਣਗੇ, ਫਿਰ ਇਸ ਤਰ੍ਹਾਂ ਹੀ ਟਾਈਮ ਲੰਘਦਾ ਜਾਏਗਾ। ਇਹ ਇੱਕ ਸਿਸਟਮ ਆ, ਸਿਸਟਮ ਦੇ ਵਿੱਚੋਂ ਹਮੇਸ਼ਾ ਸਿਸਟਮ ਇਸ ਤਰ੍ਹਾਂ ਦਾ ਹੀ ਹੋਣਾ ਚਾਹੀਦਾ, ਹੈਬਿਟਸ ਨੂੰ ਦੇਖ ਕੇ, ਉਹਨਾਂ ਦੇ ਮਾਈਂਡ ਨੂੰ ਦੇਖ ਕੇ, ਅਤੇ ਉਸ ਤਰੀਕੇ ਨਾਲ ਇਹ ਸਿਸਟਮ ਬਣਾਇਆ ਜਾਏ ਤਾਂ ਕਿ ਆਪਾਂ ਜਿਹੜੀ ਪਬਲਿਕ ਨੂੰ ਵੀ ਅਸੈਸ ਕਰ ਸਕੀਏ, ਪਬਲਿਕ ਦੇ ਵਿੱਚੋਂ ਵੀ ਗੱਲਬਾਤ ਸੁਣ ਕੇ ਆਪਾਂ ਸਿਸਟਮ 'ਚ ਲਿਆ ਸਕੀਏ। ਨਹੀਂ ਤਾਂ ਅਸੀਂ ਜੇ ਸਾਡੇ ਸਿਸਟਮ ਚੇਂਜ ਨਾ ਹੋਇਆ, ਜੇ ਇਸ ਤਰ੍ਹਾਂ ਹੀ ਚੱਲੀ ਗਿਆ, ਫਿਰ ਤਾਂ ਮਾਰ ਜਿਹੜੀ ਪਏਗੀ, ਕਿਉਂਕਿ ਮੀਨਜ਼ ਇੱਕ ਜੋ ਪਬਲਿਕ ਹੈ, ਹੁਣ ਮੇਨ ਰੋਲ ਤਾਂ ਪਬਲਿਕ ਦਾ ਹੀ ਹੁੰਦਾ ਦੇਸ਼ ਦਾ। ਹੁਣ 140 ਕਰੋੜ ਦੀ ਪਾਵਰ ਜ਼ਿਆਦਾ ਹੈ ਕਿ ਜਾਂ ਜਿੰਨੇ ਗੌਰਮੈਂਟ ਵਾਲੇ ਬੰਦੇ ਨੇ, ਜੋ ਵੀ ਨੇ, ਜਿੰਨਾ ਉਹਨਾਂ ਦੀ ਗਿਣਤੀ ਕਰ ਲਓ, ਉਹਨਾਂ ਦੀ ਜ਼ਿਆਦਾ। ਜਿੰਨਾ ਟਾਈਮ 140 ਕਰੋੜ ਦੀ ਨੂੰ ਆਪਾਂ ਠੀਕ ਨਹੀਂ ਗੱਲ ਕਰਦੇ, ਉਹਨਾਂ ਨੂੰ ਆਪਾਂ ਰਿਸਪੈਕਟੇਬਲ ਨਹੀਂ ਸਮਝਦੇ, ਉਹਨਾਂ ਟਾਈਮ ਆਪਾਂ ਕੀ ਕਰ ਲਾਂਗੇ? ਕਿਉਂਕਿ ਜੋ ਵੀ ਇੱਕ ਪਾਵਰ ਬਣਨੀ ਹੈ, ਉਹ ਇੱਕ ਦੇਸ਼ ਦੀ ਪਬਲਿਕ ਨਾਲ ਬਣਨੀ ਹੈ, ਅਤੇ ਇਹ ਡਿਵੈਲਪ ਕੰਟਰੀਜ਼ ਨੂੰ ਇਹ ਗੱਲ ਪਤਾ ਹੁੰਦੀ ਹੈ, ਅਤੇ ਉਹਨਾਂ ਨੂੰ ਇਹ ਗੱਲ ਕਿਸੇ ਨੇ ਦੱਸੀ ਹੈ, ਅਤੇ ਉਹਨਾਂ ਨੇ ਗੱਲ ਸੁਣ ਲਈ ਅਤੇ ਮੰਨ ਲਈ, ਅਤੇ ਉਹ ਕੰਟਰੀਆਂ ਡਿਵੈਲਪ ਹੋ ਗਈਆਂ। ਉਹਨਾਂ ਨੇ ਇਸ ਕਰਕੇ ਪਬਲਿਕ ਦਾ ਹੀ ਸਭ ਤੋਂ ਜ਼ਿਆਦਾ ਧਿਆਨ ਰੱਖਿਆ, ਇਸ ਕਰਕੇ ਉਹ ਕੰਟਰੀਜ਼ ਡਿਵੈਲਪ ਨੇ। ਇੱਕ ਤੁਸੀਂ ਕਹਿ ਲਓ ਕਿ ਇਹ ਚੀਜ਼ਾਂ ਜਿਹੜੀਆਂ ਹੁਣ ਕਿਉਂ ਨਹੀਂ ਸਾਡੇ ਦੇਸ਼ 'ਚ ਹੋਈਆਂ, ਕਿਉਂਕਿ ਇਹ ਹੈਬਿਟਸ ਨੇ, ਹੈਬਿਟਸ ਸੀ ਜਿਹੜੀਆਂ ਉਹ ਚੇਂਜ ਨਹੀਂ ਹੋਈਆਂ। ਜੋ ਹੈਬਿਟਸ ਸੀ ਉਸ ਹਿਸਾਬ ਨਾਲ ਹੀ ਸਾਰਾ ਕੁਛ ਸੈੱਟ ਹੋ ਗਏ, ਜੋ ਵੀ ਸਿਸਟਮ ਬਣ ਗਿਆ। ਅਤੇ ਜਿਹਦੀ ਹੈਬਿਟ ਆ ਦੂਸਰੇ ਨੂੰ ਡਾਊਨ ਕਰਨ ਦੀ, ਅਤੇ ਉਹ ਤਾਂ ਡਾਊਨ ਹੀ ਕਰੇਗਾ। ਪਹਿਲਾਂ ਉਹਦੀ ਹੈਬਿਟ ਨੂੰ ਠੀਕ ਕਰਨਾ ਪੈਣਾ ਸੀ, ਉਹਦੇ ਸਬਕੌਂਸ਼ੀਅਸ ਮਾਈਂਡ ਨੂੰ ਇੱਕ ਇਨਫੋਰਮੇਸ਼ਨ ਭੇਜਣੀ ਪੈਣੀ ਸੀ, ਟ੍ਰੇਨ ਕਰਨਾ ਪੈਣਾ ਸੀ ਕਿ ਹੁਣ ਜੋ ਤੇਰਾ ਲੈਵਲ ਇਹ ਹੈ, ਹੁਣ ਤੇਰਾ ਜਿਹੜਾ ਇਫੈਕਟ ਹੈ ਇੰਨੇ ਹਜ਼ਾਰ ਲੋਕਾਂ 'ਤੇ ਹੈ, ਲੱਖਾਂ 'ਤੇ ਹੈ, ਹੁਣ ਜਿਹੜੀਆਂ ਇਹ ਵਾਲੀਆਂ ਡਿਊਟੀਜ਼ ਨੇ ਇਹਨਾਂ 'ਤੇ ਚੱਲਣਾ ਹੈ। ਅਤੇ ਇਹ ਜੇ ਇਸ ਤਰ੍ਹਾਂ ਹੁੰਦਾ ਤਾਂ ਸਾਡਾ ਮੀਨਜ਼ ਸਿਸਟਮ ਕਾਫੀ ਡਿਵੈਲਪ ਹੋਣਾ ਸੀ, ਅਤੇ ਸਾਡਾ ਦੇਸ਼ ਵੀ ਕਿਸੇ ਹਾਈ ਰੈਂਕ 'ਤੇ ਆ ਜਾਣਾ ਸੀ ਹੁਣ ਤੱਕ। ਚਲੋ ਜੇ ਕੋਈ ਮੀਨਜ਼ ਗੱਲ ਸੁਣ ਰਿਹਾ ਕਿ ਜੇ ਕਿਤੇ ਗੱਲ ਪਹੁੰਚ ਜੇ ਤਾਂ ਹੁਣ ਇਹ ਚੀਜ਼ਾਂ ਹੋ ਸਕਦੀਆਂ ਨੇ, ਕਿਉਂਕਿ ਜਦੋਂ ਸਾਨੂੰ ਪਤਾ ਲੱਗੇ ਉਦੋਂ ਹੀ ਜੇ ਚੀਜ਼ਾਂ ਹੋਣ ਲੱਗ ਜਾਣ ਤਾਂ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਕਿ ਇਹ ਤਾਂ ਹੁਣ ਦੇਖੋ ਪਹਿਲਾਂ ਇਹ ਹੈਕ ਇਹੀ ਡਿਸਕਸ ਕੀਤਾ ਕਿ ਜਿਹੜੀਆਂ ਸਾਡੀਆਂ ਹੈਬਿਟਸ ਨੇ ਉਸ ਨੂੰ ਆਪਾਂ ਠੀਕ ਕਰਨ ਵਾਸਤੇ ਕੀ ਕਰਨਾ ਹੈ ਕਿ ਠੀਕ ਗੱਲ ਸੁਣਨੀ ਸ਼ੁਰੂ ਕਰ ਦੇਣੀ ਹੈ। ਜਦੋਂ ਆਪਾਂ ਠੀਕ ਗੱਲ ਸੁਣਨੀ ਸ਼ੁਰੂ ਕਰਤੀ, ਠੀਕ ਲੋਕਾਂ ਦੇ ਨਾਲ ਕੰਟੈਕਟ ਰੱਖ ਲਿਆ, ਅਤੇ ਸਾਡੀ ਜਿਹੜੀ ਹੈਬਿਟਸ ਆ ਉਹ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ, ਕਿਉਂਕਿ ਸਾਡੀਆਂ ਹੈਬਿਟਸ ਸਾਡੇ ਬ੍ਰੇਨ ਤੋਂ ਹੀ ਬਣਦੀਆਂ ਨੇ, ਬ੍ਰੇਨ ਤੋਂ ਬਾਹਰ ਤਾਂ ਕੁਛ ਵੀ ਨਹੀਂ। ਇਹ ਤਾਂ ਇੱਕ ਹੈਕ ਤਾਂ ਇਹ ਹੋ ਗਿਆ ਕਿ ਹੈਬਿਟਸ ਨੂੰ ਚੇਂਜ ਕਰਨ ਵਾਸਤੇ ਸਾਨੂੰ ਜਿਹੜਾ ਠੀਕ ਗੱਲ ਕਰਨੀ ਪਏਗੀ, ਠੀਕ ਸੁਣਨਾ ਪਏਗਾ, ਦੋਨੇ ਚੀਜ਼ਾਂ ਕਰਨੀਆਂ ਪੈਣਗੀਆਂ। ਜੇ ਆਪਾਂ ਇਕੱਲਾ ਸੁਣ ਲਿਆ ਫਿਰ ਸਾਡੀਆਂ ਹੈਬਿਟਸ ਠੀਕ ਨਹੀਂ ਹੋ ਸਕਦੀਆਂ, ਕਿਉਂਕਿ ਜੋ ਆਪਾਂ ਸੁਣਨਾ ਆ ਉਹ ਸਾਡੇ ਮਾਈਂਡ ਦੇ ਵਿੱਚ ਸਟੋਰ ਤਾਂ ਹੋਏਗਾ, ਸਬਕੌਂਸ਼ੀਅਸ ਮਾਈਂਡ 'ਚ ਤਾਂ ਜਾਏਗਾ, ਪਰ ਜੋ ਅਸੀਂ ਬੋਲਣਾ ਆ ਉਹ ਵੀ ਸਾਡੇ ਸਬਕੌਂਸ਼ੀਅਸ ਮਾਈਂਡ 'ਚ ਜਾਏਗਾ, ਕਿਉਂਕਿ ਜੋ ਆਪਾਂ ਬੋਲਦੇ ਹਾਂ ਉਹ ਸਾਡਾ ਮਾਈਂਡ ਸੁਣਦਾ, ਉਹਨੂੰ ਵੀ ਉਸ ਨੂੰ ਵੀ ਮਾਈਂਡ ਸੁਣਦਾ ਆ ਕਿ ਇਹ ਬੰਦਾ ਕੌਣ ਹੈ। ਜਿਸ ਤਰ੍ਹਾਂ ਮਾਈਂਡ ਸਾਡਾ ਇਸ ਤਰ੍ਹਾਂ ਹੁੰਦਾ ਕਿ ਜਿੱਦਾਂ ਕੋਈ ਬਾਹਰੋਂ ਕੋਈ ਜਿਸ ਤਰ੍ਹਾਂ ਪਾਵਰ ਹੋਵੇ ਅਤੇ ਸਾਡਾ ਧਿਆਨ ਰੱਖ ਰਹੀ ਹੋਵੇ, ਇਹ ਬੰਦਾ ਇਹ ਧਰਤੀ 'ਤੇ ਆਇਆ ਅਤੇ ਕੀ ਕਰ ਰਿਹਾ, ਕੀ ਸੁਣ ਰਿਹਾ, ਕਿਹਨੂੰ ਕੀ ਕਹਿ ਰਿਹਾ, ਜੋ ਕੁਛ ਆਪਾਂ ਕਰ ਰਹੇ ਹਾਂ ਉਹ ਸਭ ਕੁਝ ਸਾਡੇ ਇੱਕ ਦਿਮਾਗ ਦੇ ਵਿੱਚ ਨੋਟ ਹੋ ਰਿਹਾ, ਭਰ ਰਿਹਾ। ਇਹ ਸਾਇੰਟੀਫਿਕ ਹੈ, ਇਹ ਮੈਂ ਉਸ ਤਰ੍ਹਾਂ ਹੀ ਨਹੀਂ ਬੋਲ ਰਿਹਾ, ਇਹ ਸਾਇੰਟੀਫਿਕ ਹੈ ਕਿ ਸਬਕੌਂਸ਼ੀਅਸ ਮਾਈਂਡ 'ਚ ਸਭ ਕੁਛ ਸਟੋਰ ਹੋ ਜਾਂਦਾ, ਜੋ ਆਪਾਂ ਮੀਨਜ਼ ਬੋਲਦੇ ਹਾਂ, ਅਤੇ ਜੋ ਆਪਾਂ ਮੀਨਜ਼ ਪੜ੍ਹਦੇ ਹਾਂ, ਜੋ ਸੁਣਦੇ ਹਾਂ। ਇਸ ਤਰੀਕੇ ਨਾਲ ਜਿਹੜਾ ਸਾਨੂੰ ਜੇ ਆਪਾਂ ਠੀਕ ਬੋਲਾਂਗੇ, ਠੀਕ ਸਾਡੇ ਸ਼ਬਦ ਹੋਣਗੇ, ਨੌਲੇਜ ਵਾਲੀ ਗੱਲ ਕਰਾਂਗੇ, ਰਿਸਪੈਕਟ ਵਾਲੀ ਹੀ ਗੱਲ ਕਰਾਂਗੇ, ਮਾਈਂਡ ਨੂੰ ਟ੍ਰੇਨਡ ਹੀ ਕਰਨਾ ਪੈਂਦਾ। ਹੁਣ ਮੈਂ ਕਿਹੜਾ ਕੋਈ ਮੀਨਜ਼ ਬਹੁਤ ਕੋਈ ਵੱਡੀ ਸੀਟ 'ਤੇ ਬੈਠਾ ਹੋਇਆ ਜੋ ਇਹ ਗੱਲਾਂ ਕਰ ਰਿਹਾ। ਮੇਰਾ ਵੀ ਇੱਕ ਵਿਲੇਜ ਆ, ਵਿਲੇਜ ਦੇ ਵਿੱਚ ਹੀ ਰਹਿ ਕੇ ਮੈਂ ਚੀਜ਼ਾਂ ਨੂੰ ਸਿੱਖਿਆ ਮੀਨਜ਼, ਪਰ ਇਹ ਆ ਕਿ ਥੋੜ੍ਹਾ ਜਿਹਾ ਮੈਂ ਰਿਹਾ ਬਾਹਰ ਹਾਂ, ਅਲੱਗ ਤਰ੍ਹਾਂ 'ਚ ਰਿਹਾ, ਮੀਨਜ਼ ਫੋਰਨ ਕੰਟਰੀ ਵੀ ਰਿਹਾ, ਅਤੇ ਇਸ ਕਰਕੇ ਮੇਰਾ ਜਿਹੜਾ ਮਾਈਂਡ ਐਨਾਲਾਈਜ਼ ਕਰਨ ਵਾਲਾ ਸੀ ਅਤੇ ਥੋੜ੍ਹੀ ਇਨਫੋਰਮੇਸ਼ਨ ਦੇਖਣ ਵਾਲਾ ਸੀ ਕਿ ਸਮਾਜ ਨੂੰ ਠੀਕ ਕਿੱਦਾਂ ਕੀਤਾ ਜਾਵੇ ਅਤੇ ਡਿਫਰੈਂਸ ਇੰਨਾ ਕਿਉਂ ਆ। ਅਤੇ ਇਸ ਕਰਕੇ ਮਾਈਂਡ ਫਿਰ ਉਸ ਹਿਸਾਬ ਨਾਲ ਕੰਮ ਕਰਨ ਲੱਗ ਜਾਂਦਾ ਜਿਸ ਹਿਸਾਬ ਨਾਲ ਸਾਡੀਆਂ ਹੈਬਿਟਸ ਹੁੰਦੀਆਂ ਨੇ। ਜੇ ਸਾਡੀ ਹੈਬਿਟ ਠੀਕ ਕਰਨ ਦੀ ਆ ਸਮਾਜ ਨੂੰ, ਅਤੇ ਸਾਡਾ ਮਾਈਂਡ
ਇਨਫੋਰਮੇਸ਼ਨ ਗੈਦਰ ਕਰਨੀ ਸ਼ੁਰੂ ਕਰ ਦੇਗਾ ਕਿ ਮਾਈਂਡ ਇਹ ਸਿਸਟਮ ਨੂੰ ਠੀਕ ਕਿੱਦਾਂ ਕੀਤਾ ਜਾਏ। ਇੱਥੋਂ ਵੀ ਤੁਸੀਂ ਪਹਿਚਾਣ ਕਰ ਸਕਦੇ ਹੋ, ਚਾਹੇ ਕੋਈ ਜਿੰਨਾ ਮਰਜ਼ੀ ਬੰਦਾ ਹੋਵੇ ਐਡਵਾਂਸ, ਮੀਨਸ ਉਹਦਾ ਨਾ ਕੁਛ ਪਤਾ ਲੱਗੇ, ਜਦੋਂ ਤੁਸੀਂ ਉਹਦੇ ਤੋਂ ਸਲਾਹ ਮੰਗੀ ਕਿ ਆਪਾਂ ਇਸ ਸੁਸਾਇਟੀ ਨੂੰ ਠੀਕ ਕਰਨਾ ਹੈ, ਕਿਸ ਤਰ੍ਹਾਂ ਕਰੀਏ, ਤੇ ਜੇ ਤਾਂ ਉਹਨੇ ਸਲਾਹ ਠੀਕ ਦਿੱਤੀ ਤਾਂ ਸਮਝ ਲਓ ਠੀਕ ਆ, ਤੇ ਜੇ ਉਹਨੇ ਸਲਾਹ ਨਹੀਂ ਠੀਕ ਦਿੱਤੀ ਮੀਨਸ ਸਮਝ ਲਓ ਫਾਇਦਾ ਨਹੀਂ ਕੋਈ ਦੁਬਾਰਾ ਸਲਾਹ ਲੈਣ ਦਾ। ਕਿਉਂਕਿ ਜਿਹੜਾ ਬੰਦਾ ਸਾਫ਼ ਆ, ਕਲੀਨ ਆ, ਉਹੀ ਮੀਨਸ ਬਿਲਕੁਲ ਠੀਕ ਸਲਾਹ ਦੇਗਾ, ਬਿਲਕੁਲ ਠੀਕ ਕਰੇਗਾ। ਵੀ ਜਿਹਦੇ ਮਨ ਦੇ ਵਿੱਚ ਡਰ ਆ ਜਾਂ ਮੀਨਸ ਜਿਹਦੇ ਮਨ ਦੇ ਵਿੱਚ ਕਪਟ ਆ, ਉਹ ਤੁਹਾਨੂੰ ਸਲਾਹ ਠੀਕ ਨਹੀਂ ਦੇਗਾ ਕਦੇ। ਚਾਹੇ ਤੁਸੀਂ ਡੇਲੀ ਲਾਈਫ ਦੀ ਇੱਕ ਐਗਜ਼ਾਮਪਲ ਦੇਖ ਲਿਓ, ਚਾਹੇ ਤੁਸੀਂ ਆਮ ਬੰਦਿਆਂ ਨਾਲ ਆਪਾਂ ਮਿਲਦੇ ਹਾਂ, ਜੇ ਤੁਸੀਂ ਆਪਣੇ ਕਿਸੇ ਬੱਚੇ ਦੀ ਵੀ ਗੱਲ ਕਰਦੇ ਹਾਂ ਕਿ ਮੇਰਾ ਬੱਚਾ ਜਿੱਦਾਂ +2 ਇਹ 10th ਪਾਸ ਹੈ, ਅਤੇ ਇਹਨੂੰ ਮੈਂ ਕੀ ਸਬਜੈਕਟ ਪੜ੍ਹਾਵਾਂ, ਜਿਹੜਾ ਤਾਂ ਮੀਨਸ ਇੱਕ ਠੀਕ ਬ੍ਰੇਨ ਹੋਏਗਾ, ਉਹ ਤਾਂ ਮੀਨਸ ਆਪਾਂ ਨੂੰ ਇਹੀ ਗੱਲ ਕਹੇਗਾ ਕਿ ਜੇ 10th ਪਾਸ ਹੈ ਤਾਂ ਇਹਦੇ 'ਚ ਦੋ ਚੀਜ਼ਾਂ ਹੋ ਸਕਦੀਆਂ ਨੇ। ਇੱਕ ਤਾਂ ਹੈ ਕਿ ਜੋ ਸਬਜੈਕਟਸ ਨੇ ਅੱਜ ਕੱਲ੍ਹ, ਜੋ ਸਾਇੰਸ ਸਬਜੈਕਟਸ ਪੜ੍ਹਾਉਣੇ ਚਾਹੀਦੇ ਨੇ, ਉਹ ਠੀਕ ਨੇ, ਬੈਟਰ ਨੇ, ਉਹਨਾਂ ਬ੍ਰੇਨ ਜਿਹੜਾ ਸ਼ਾਰਪ ਹੋਏਗਾ, ਅੱਗੇ ਲਾਈਫ 'ਚ ਹੈਲਪ ਹੋਏਗੀ। ਕਿ ਦੂਸਰੀ ਗੱਲ ਇਹ ਆ ਕਿ ਜੋ ਤੁਹਾਡੇ ਬੱਚੇ ਦਾ ਇੰਟਰਸਟ ਹੈ ਉਹ ਵੀ ਦੇਖਣਾ ਚਾਹੀਦਾ। ਇਹਨਾਂ ਚੀਜ਼ਾਂ ਨੂੰ ਦੇਖ ਕੇ ਤੁਸੀਂ ਤੈਅ ਕਰ ਸਕਦੇ ਆ ਕਿ ਤੁਹਾਡਾ ਜਿਹੜਾ ਬੱਚਾ ਕੀ ਪੜ੍ਹ ਸਕਦਾ ਹੈ ਅੱਗੇ। ਤੇ ਜੇ ਕੋਈ ਹੁਣ ਅੱਗੇ ਸਾਨੂੰ ਇਹ ਗੱਲ ਕਹਿ ਦੇਵੇ, ਜਿਸ ਤਰ੍ਹਾਂ ਆਪਣੇ ਆਮ ਰੂਰਲ ਏਰੀਆ ਦੇ ਵਿੱਚ ਤਾਂ ਆਮ ਹੀ ਗੱਲਾਂ ਹੁੰਦੀਆਂ ਨੇ, ਚਲੋ ਸਾਰੇ ਇੰਡੀਆ ਹੀ ਆਪਣਾ ਇੱਕ ਰੂਰਲ ਏਰੀਆ ਡਿਵੈਲਪ ਕੰਟਰੀ ਵਾਸਤੇ, ਤਾਂ ਕਿ ਮੀਨਸ ਐਜੂਕੇਸ਼ਨ ਤਾਂ ਜੋ ਮਰਜ਼ੀ ਕਰ ਲਓ, ਜਾਂ ਐਜੂਕੇਸ਼ਨ ਜਾਂ ਫਿਰ ਸਰਕਾਰੀ ਨੌਕਰੀਆਂ ਦੇ ਹੀ ਕਰਨੀਆਂ ਹੈ, ਸਰਕਾਰੀ ਨੌਕਰੀ ਨਾਲ ਹੀ ਸਭ ਕੁਛ ਹੈ, ਅਤੇ ਸਬਜੈਕਟ ਜੋ ਮਰਜ਼ੀ ਪੜ੍ਹ ਲਓ, ਇਹਦੇ ਨਾਲ ਕੋਈ ਫਰਕ ਨਹੀਂ। ਅਤੇ ਉਹ ਫਿਰ ਬੰਦੇ 'ਚ ਇਨਫੋਰਮੇਸ਼ਨ ਨਹੀਂ ਹੈ, ਅਤੇ ਜਾਂ ਜੇ ਉਹਦੇ 'ਚ ਇਨਫੋਰਮੇਸ਼ਨ ਹੈ, ਜੇ ਉਹ ਐਜੂਕੇਟਡ ਹੈ, ਤਾਂ ਫਿਰ ਸਮਝ ਲਓ ਉਹ ਬੰਦਾ ਇਨਫੋਰਮੇਸ਼ਨ ਸਹੀ ਦੇ ਨਹੀਂ ਰਿਹਾ। ਕਿਉਂਕਿ ਸਹੀ ਇਨਫੋਰਮੇਸ਼ਨ ਤਾਂ ਇਹੀ ਹੈ ਕਿ ਤੁਸੀਂ ਬੱਚੇ ਨੂੰ ਪੁੱਛੋ, ਜੇ ਹੁਣ ਬੱਚਾ ਨਹੀਂ ਸਮਝ ਸਕਦਾ ਸਾਇੰਸ, ਅਤੇ ਉਹਨੂੰ ਤੁਸੀਂ ਆਰਟਸ ਕਰਵਾਓ, ਆਰਟਸ ਤੋਂ ਬਾਅਦ ਤੁਸੀਂ ਗੌਰਮੈਂਟ ਜੋਬ ਦੀਆਂ ਨੌਕਰੀਆਂ ਕਰਵਾਓ, ਦੇ ਸਕਦੇ ਹਾਂ, ਜੋ ਸਹੀ ਸਲਾਹ ਆ। ਕਹਿਣ ਦਾ ਮਤਲਬ ਕਿ ਜਿਹਦੇ ਕੋਲ ਸਹੀ ਇਨਫੋਰਮੇਸ਼ਨ ਹੋਏ, ਜੇ ਉਹ ਬੰਦਾ ਵੀ ਸਹੀ ਇਨਫੋਰਮੇਸ਼ਨ ਨਾ ਦੇਵੇ ਤਾਂ ਫਿਰ ਸਿਸਟਮ ਠੀਕ ਨਹੀਂ ਹੋ ਸਕਦਾ। ਫਿਰ ਤਾਂ ਜਿਹੜੇ ਚੰਗੇ ਬੰਦੇ ਆ ਉਹ ਮੀਨਸ ਤੁਸੀਂ ਕਹਿ ਲਓ ਕਿ ਡਾਊਨ ਹੋ ਜਾਣਗੇ। ਜੇ ਮੀਨਸ ਚੰਗੇ ਬੰਦੇ ਡਾਊਨ ਹੋ ਗਏ, ਚੰਗਿਆਂ ਦਾ ਮਤਲਬ ਰਿਸਪੌਂਸੀਬਿਲਟੀ ਵਾਲੀ, ਜਦੋਂ ਆਪਾਂ ਇੱਕ ਟਾਕ ਦੇ ਵਿੱਚ ਰਿਸਪੌਂਸੀਬਿਲਟੀ ਡਿਸਕਸ ਕੀਤੀ ਹੈ ਕਿ ਰਿਸਪੌਂਸੀਬਿਲਟੀ ਦਾ ਕੀ ਹੈ, ਕੀ ਮਤਲਬ ਹੈ, ਇੱਕ ਟਾਕ 'ਚ ਆਪਾਂ ਟਾਕ ਦਾ ਹੀ ਆਪਾਂ ਦੇਖਿਆ ਹੋਇਆ ਕਿ ਟਾਕ ਕਰਨ ਦਾ ਕੀ ਮਤਲਬ ਹੈ, ਟਾਕ ਦਾ ਕਿਸ ਤਰ੍ਹਾਂ ਸਾਡੇ ਸਹਾਈ ਹੁੰਦੀ ਹੈ ਸਿਸਟਮ ਨੂੰ ਠੀਕ ਕਰਨ ਵਾਸਤੇ। ਇਹ 15 ਐਪੀਸੋਡਸ ਵਿੱਚ ਆਪਾਂ ਸਾਰੀ ਗੱਲ ਇਹੀ ਕੀਤੀ ਹੈ ਕਿ ਜਿਹੜੀ ਸਾਡੀ ਸੁਸਾਇਟੀ ਆ, ਇਸ ਨੂੰ ਕਿਸ ਤਰ੍ਹਾਂ ਡਿਵੈਲਪ ਕੀਤਾ ਜਾਵੇ। ਅਤੇ ਗੱਲ ਵੀ ਆਪਾਂ ਉਹ ਕੀਤੀ ਹੈ ਜਿਹੜੀ ਅੱਜ ਤੱਕ ਸ਼ਾਇਦ ਕਿਸੇ ਨੇ ਨਹੀਂ ਕੀਤੀ ਹੋਣੀ। ਆਪਾਂ ਬਹੁਤ ਹੀ ਬਰੀਕੀ ਨਾਲ ਚੀਜ਼ਾਂ ਜਿਹੜੀਆਂ ਦੇਖੀਆਂ ਹੋਈਆਂ ਵਾ, ਕਿ ਬਹੁਤ ਹੀ ਬਰੀਕੀ ਨਾਲ ਚੀਜ਼ਾਂ ਦੇਖੀਆਂ ਹੋਈਆਂ ਕਿ ਕਿਸ ਤਰੀਕੇ ਨਾਲ ਸਾਡੀਆਂ ਹੈਬਿਟਸ ਨੇ, ਜਿੱਦਾਂ ਰਿਸਪੌਂਸੀਬਿਲਟੀ ਹੈ ਕਿਸ ਤਰ੍ਹਾਂ ਕੰਮ ਕਰਦੀ ਹੈ, ਟਾਕ ਕਿਸ ਤਰ੍ਹਾਂ ਕੰਮ ਕਰਦੀ ਹੈ, ਐਜੂਕੇਸ਼ਨ ਦਾ ਸਿਸਟਮ ਆ, ਐਜੂਕੇਸ਼ਨ ਕਿਸ ਤਰ੍ਹਾਂ ਕੰਮ ਕਰਦੀ ਹੈ, ਅਤੇ ਬਸ ਸਭ 'ਤੇ ਟਾਕਸ ਕੀਤੀਆਂ ਹੋਈਆਂ ਨੇ। ਉਹ ਤੁਸੀਂ ਸੁਣ ਸਕਦੇ ਆ, ਜੇ ਤੁਹਾਨੂੰ ਠੀਕ ਲੱਗੇ ਤਾਂ ਅੱਗੇ ਸ਼ੇਅਰ ਵੀ ਤੁਸੀਂ ਜ਼ਰੂਰ ਕਰੋ। ਕਿਉਂਕਿ ਜੋ ਮੈਂ ਆਪਣੇ ਹਿਸਾਬ ਨਾਲ ਇਹ ਚੀਜ਼ਾਂ ਕਹਿ ਰਿਹਾ, ਇਹ ਮੀਨਸ ਹੈ ਤਾਂ ਚੀਜ਼ਾਂ ਇਸ ਤਰ੍ਹਾਂ ਦੀਆਂ ਸੁਣਨ ਨੂੰ ਮਾਈਨਰ ਲੱਗਦੀਆਂ ਨੇ, ਪਰ ਜਿੰਨੀਆਂ ਟਾਕਸ ਨੇ 15 ਟਾਕਸ ਨੇ, ਉਹ ਇੱਕ ਕੰਟਰੀ ਨੂੰ ਡਿਵੈਲਪ ਕੰਟਰੀ ਬਣਾ ਸਕਦੀਆਂ ਨੇ। ਜਿਸ ਤਰ੍ਹਾਂ ਆਪਾਂ ਕਹਿੰਦੇ ਕਿ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਡਿਵੈਲਪ ਕੰਟਰੀ ਕਿਸ ਤਰ੍ਹਾਂ ਬਣੇ। ਇੰਨੇ 78 ਈਅਰਸ ਆਪਣੇ ਲੰਘ ਹੀ ਗਏ, ਕਿਸੇ ਨੂੰ ਲੱਗਿਆ ਨਹੀਂ ਪਤਾ ਕਿ ਡਿਵੈਲਪ ਕੰਟਰੀ ਕਿਸ ਤਰ੍ਹਾਂ ਬਣੇ। ਪਰ ਉਹ ਟਾਕਸ ਦੇ ਵਿੱਚ ਇੱਦਾਂ ਗੱਲ ਕੀਤੀ ਹੋਈ ਹੈ, ਨੋਰਮਲ ਗੱਲ ਨੇ, ਨੋਰਮਲ ਹੀ ਗੱਲਾਂ ਨੇ ਡਿਵੈਲਪ ਕੰਟਰੀ ਬਣਾਉਣ ਵਾਲੀਆਂ। ਅਤੇ ਜਿਸ ਤਰ੍ਹਾਂ ਆਪਾਂ ਪਹਿਲਾਂ ਹੀ ਗੱਲ ਕੀਤੀ, ਇੱਕ ਪਬਲਿਕ ਆ, ਉਹਦਾ ਧਿਆਨ ਰੱਖਣਾ ਪੈਂਦਾ, ਉਸ ਦਾ ਜਿਹੜਾ ਸਾਰਾ, ਜਿਸ ਨੇ ਪਬਲਿਕ ਦਾ ਧਿਆਨ ਰੱਖ ਲਿਆ ਅਤੇ ਉਹ ਮੀਨਸ ਡਿਵੈਲਪ। ਪਬਲਿਕ ਦਾ ਧਿਆਨ, ਆਪਾਂ ਇੱਕ ਪਿੱਲਰਸ ਦੀ ਗੱਲ ਕੀਤੀ ਸੀ ਇੱਕ ਟਾਕ ਦੇ ਵਿੱਚ, ਕਿ ਪਿੱਲਰਸ ਹੁੰਦੇ ਨੇ, ਜਿਸ ਤਰ੍ਹਾਂ ਆਪਾਂ ਐਕਸਪੀਰੀਅੰਸ ਤੋਂ ਦੇਖਿਆ ਕਿ ਇੱਕ ਪਿੱਲਰ ਤਾਂ ਉਹ ਹੋ ਗਿਆ ਸਮਾਜ ਦਾ, ਜਿਹੜਾ ਐਜੂਕੇਟਡ ਬੰਦੇ ਨੇ, ਅਤੇ ਸੈਕਿੰਡ ਪਿੱਲਰ ਹੋ ਗਿਆ ਜਿਹੜੇ ਬੰਦੇ ਹਾਰਡ ਵਰਕਰ ਨੇ, ਜਿਹੜੇ ਹਾਰਡ ਵਰਕ ਕਰ ਰਹੇ ਨੇ, ਜਿੰਨਾ ਵੀ ਆਪਣਾ ਕੰਮਕਾਰ ਹੋ ਰਿਹਾ, ਚਾਹੇ ਉਹ ਕਾਰੀਗਰ ਨੇ, ਚਾਹੇ ਉਹ ਫਾਰਮਿੰਗ ਦਾ ਕੰਮ ਹੈ, ਜਿੰਨੇ ਵੀ, ਜਿਸ ਦੇ ਵਿੱਚ ਸਾਨੂੰ ਕਿਸੇ ਤੋਂ ਪੁੱਛਣਾ ਪੈਂਦਾ। ਜਿਸ ਤਰ੍ਹਾਂ ਐਜੂਕੇਟਡ ਬੰਦੇ ਹੀ ਸਭ ਕੁਛ ਬਣਾਉਂਦੇ ਨੇ,
ਚਾਹੇ ਉਹ ਮਸ਼ੀਨੀ ਕੰਮ ਆ, ਉੱਥੇ ਵੀ ਐਜੂਕੇਟਡ ਬੰਦੇ ਹੀ ਸਭ ਕੁਛ ਮਸ਼ੀਨਸ ਦੀਆਂ ਜਿੱਦਾਂ ਖੋਜਾਂ ਹੋਈਆਂ ਜਾਂ ਅੱਗੇ ਜੋ ਵੀ ਮਸ਼ੀਨਸ ਦੀ ਮੈਨੂਫੈਕਚਰਿੰਗ ਹੁੰਦੀ ਆ, ਉਹ ਸਾਰੀ ਐਜੂਕੇਟਡ ਬੰਦਿਆਂ ਨੇ ਬਣਾਈਆਂ ਅਤੇ ਅੱਗੇ ਫਰਦਰ ਹਾਰਡ ਵਰਕਰਸ ਉਹਨੂੰ ਯੂਜ਼ ਕਰ ਰਹੇ ਨੇ, ਉਹਦਾ ਜੋ ਵੀ ਆਪਣਾ ਕੰਮ ਕਰਦੇ ਨੇ ਮਸ਼ੀਨ 'ਤੇ। ਅਤੇ ਫਾਰਮਿੰਗ ਵਿੱਚ ਵੀ ਇਸ ਤਰ੍ਹਾਂ ਹੀ ਹੁੰਦਾ। ਇਸ ਦੇ ਵਿੱਚ ਜਿਹੜੀਆਂ ਮਸ਼ੀਨਸ ਬਣੀਆਂ ਨੇ, ਇਹ ਵੀ ਅੱਗੇ ਜਿਹੜੇ ਇੰਜੀਨੀਅਰਸ ਨੇ ਉਹਨਾਂ ਦੇ ਥਰੂ ਹੀ ਡਿਜ਼ਾਈਨਸ ਆਏ ਨੇ। ਅਤੇ ਜਿਹੜੇ ਬੀਜ ਨੇ ਅੱਜ ਕੱਲ੍ਹ ਫਾਰਮਿੰਗ 'ਚ ਵਰਤੇ ਜਾਂਦੇ ਨੇ, ਇਹ ਵੀ ਹਾਈਬ੍ਰਿਡ ਬੀਜ ਨੇ। ਇਹ ਵੀ ਇੱਕ ਨੈਨੋ ਇੰਜੀਨੀਅਰਿੰਗ ਹੁੰਦੀ ਸ਼ਾਇਦ, ਬਾਇਓਟੈਕਨੋਲੋਜੀ ਇੰਜੀਨੀਅਰਿੰਗ, ਇਹ ਉਹਦੇ ਥਰੂ ਬਣਾਈਆਂ ਜਾਂਦੀਆਂ ਚੀਜ਼ਾਂ, ਚੰਗੇ ਬੀਜ ਬਣਾਏ ਜਾਂਦੇ ਆ। ਇਸ ਤਰੀਕੇ ਨਾਲ ਇੱਕ ਤਾਂ ਪਿੱਲਰ ਐਜੂਕੇਟਡ ਲੋਕ ਹੋ ਗਏ ਜਿਹੜੇ ਸੁਸਾਇਟੀ ਨੂੰ ਇੱਦਾਂ ਥੰਮ ਦਾ ਕੰਮ ਕਰਦੇ, ਪਿੱਲਰ ਦਾ ਕੰਮ ਕਰਦੇ ਆ। ਅਤੇ ਦੂਜਾ ਥੰਮ ਕੀ ਹੋ ਗਿਆ? ਦੂਜਾ ਥੰਮ ਹੋ ਗਿਆ ਹਾਰਡ ਵਰਕਰ, ਜਿਹੜੇ ਇਹ ਕੰਮ ਕਰ ਰਹੇ ਆ, ਕਿਉਂਕਿ ਨਾ ਤਾਂ ਐਜੂਕੇਟਡ ਬੰਦੇ ਤੋਂ ਬਿਨਾਂ ਗੁਜ਼ਾਰਾ, ਨਾ ਹਾਰਡ ਵਰਕਰ ਤੋਂ ਬਿਨਾਂ ਗੁਜ਼ਾਰਾ। ਦੋ ਥੰਮ ਹੋ ਗਏ ਇਹ। ਅਤੇ ਤੀਜਾ ਥੰਮ ਹੋ ਗਿਆ ਕਿ ਜਿਹੜਾ ਇਹਨਾਂ ਦੋਨਾਂ ਥੰਮਾਂ ਦਾ ਧਿਆਨ ਰੱਖ ਸਕੇ, ਕਿਉਂਕਿ ਇਹ ਦੋ ਥੰਮਾਂ ਨੂੰ ਕੋਈ ਵੀ ਦੁਸ਼ਮਣ ਢਾਹ ਵੀ ਸਕਦਾ ਕਿ ਸੁਸਾਇਟੀ ਨੂੰ ਥੱਲੇ ਸਿੱਟ ਦਿਓ। ਉਹ ਦੋ ਥੰਮਾਂ ਦਾ ਧਿਆਨ ਰੱਖੇਗੀ ਸਿਕਿਉਰਿਟੀ ਸਿਸਟਮ, ਜੋ ਵੀ ਆਪਣੇ ਦੇਸ਼ ਦਾ ਸਿਕਿਉਰਿਟੀ ਸਿਸਟਮ ਆ, ਪਬਲਿਕ ਸਿਕਿਉਰਿਟੀ ਸਿਸਟਮ ਆ। ਜੇ ਉਹ ਗੁੱਡ ਆ ਅਤੇ ਉਹਦੇ ਨਾਲ ਹਾਰਡ ਵਰਕਰ ਵੀ ਠੀਕ ਰਹਿਣਗੇ ਅਤੇ ਐਜੂਕੇਟਡ ਵੀ ਠੀਕ ਰਹਿਣਗੇ ਅਤੇ ਕੰਟਰੀ ਫਿਰ ਡਿਵੈਲਪ। ਅਤੇ ਜਿਹੜਾ ਚੌਥਾ ਪਿਲਰ ਆਪਾਂ ਗਿਆ ਸੀ ਉਹ ਸੀ ਰਿਲੀਜਨਸ, ਕਹਿੰਦੇ ਸੀ ਜਿੰਨਾ ਰਿਲੀਜਨਸ, ਡਿਫਰੈਂਟ ਰਿਲੀਜਨ ਆ ਸਾਡੇ ਕੰਟਰੀ ਦੇ ਵਿੱਚ। ਇਹ 'ਚ ਸੰਤ ਹੁੰਦੇ ਆ, ਹੈੱਡ ਹੁੰਦੇ ਆ, ਉਹਨਾਂ ਦੀ ਵੀ ਜਿਹੜੀ ਸਲਾਹ ਵਾ ਉਹ ਵੀ ਮੈਟਰ ਕਰਦੀ, ਕਿਉਂਕਿ ਉਹਨਾਂ ਕੋਲ ਲੋਕ ਜਾਂਦੇ ਨੇ, ਉਹਨਾਂ ਦੇ ਗਰੁੱਪ 'ਚ ਲੋਕ ਜਾਂਦੇ ਨੇ ਅਤੇ ਉਹਨਾਂ ਦਾ ਵੱਡੇ ਗਰੁੱਪਸ 'ਤੇ ਅਸਰ ਹੁੰਦਾ, ਲੋਕ ਉਹਨਾਂ ਦੀ ਗੱਲ ਸੁਣਦੇ ਨੇ। ਇਸ ਕਰਕੇ ਉਹ ਚੌਥਾ ਪਿੱਲਰ। ਅਤੇ ਮੀਨਸ ਇੱਕ ਸਿਕਿਉਰਿਟੀ ਸਿਸਟਮ ਜਿਹੜਾ ਬਹੁਤ ਮੈਟਰ ਕਰਦਾ। ਜੇ ਸਿਕਿਉਰਿਟੀ ਸਿਸਟਮ ਕੰਟਰੀ ਦਾ ਡਾਊਨ ਹੋ ਜਾਏ, ਜੇ ਪਬਲਿਕ ਦੇ ਇਮੋਸ਼ਨਲੀ ਪਬਲਿਕ ਨੂੰ ਹਰਟ ਕਰਨਾ ਸ਼ੁਰੂ ਕਰਦੀ ਹੈ, ਤਾਂ ਪਬਲਿਕ ਜਿਹੜੀ ਆ ਆਟੋਮੈਟਿਕਲੀ ਕ੍ਰਾਈਮ ਵੱਲ ਜਾਣਾ ਸ਼ੁਰੂ ਹੋ ਜਾਏਗੀ। ਜਿਹੜਾ ਸਭ ਤੋਂ ਜਿਹੜਾ ਸਟਰੋਂਗ ਜਿਹੜਾ ਪਿੱਲਰ ਆ, ਅਤੇ ਉਹ ਜਿਹੜਾ ਮੀਨਸ ਕੰਟਰੀ ਨੂੰ ਬਣਾਉਣ ਵਾਸਤੇ ਕੰਮ ਕਰ ਰਿਹਾ, ਜਿਹਦੇ ਖਰਾਬ ਹੋਣ ਨਾਲ ਸਾਰਾ ਕੰਟਰੀ ਖਰਾਬ ਹੋ ਜਾਏਗਾ, ਉਹ ਆ ਪਬਲਿਕ ਸਿਕਿਉਰਿਟੀ ਸਿਸਟਮ। ਇਸ ਕਰਕੇ ਆਪਾਂ ਇੱਕ ਟਾਕ ਇਮੋਸ਼ਨਲ 'ਤੇ ਵੀ ਕੀਤੀ ਸੀ, ਇਮੋਸ਼ਨਲ ਪਾਵਰ ਆਫ ਇਮੋਸ਼ਨਸ ਕੀ ਹੁੰਦੇ ਨੇ, ਕਿ ਕਿਸ ਤਰ੍ਹਾਂ ਇਮੋਸ਼ਨ ਸਾਨੂੰ ਕਿੱਧਰ ਨੂੰ ਲੈ ਜਾਣ, ਕੋਈ ਪਤਾ ਨਹੀਂ। ਇਸ ਜਿਹੜੇ ਇਮੋਸ਼ਨਲੀ ਲੋਕ ਹਰਟ ਹੁੰਦੇ ਨੇ, ਉਹੀ ਮੀਨਸ ਕ੍ਰਾਈਮ 'ਚ ਜਾਂਦੇ ਨੇ। ਕਿਉਂਕਿ ਅੱਜ ਜੇ ਮੰਨ ਲਓ ਕਿਸੇ ਦੇ ਇਮੋਸ਼ਨਸ ਹਰਟ ਹੋਏ, ਮੀਨਸ 2 ਮਹੀਨੇ ਬਾਅਦ ਫਿਰ ਕਿਸੇ ਨੇ ਕੋਈ ਉੱਚੀ ਕਹਿਤਾ ਜਾਂ ਟਾਂਚ ਮਾਰਤੀ, ਫਿਰ ਇਮੋਸ਼ਨਸ ਹਰਟ ਹੋ ਗਏ, ਅਤੇ ਉਹ ਮਾਈਂਡ ਹੌਲੀ ਹੌਲੀ ਡਿਪਰੈਸ ਹੋਣਾ ਸ਼ੁਰੂ ਹੋ ਜਾਏਗਾ। ਹੁਣ ਇਹਨਾਂ ਦਾ ਸਾਡੇ ਸਿਸਟਮ ਹੈ ਨਹੀਂ ਕਿ ਆਪਾਂ ਲੋਕਾਂ ਨੂੰ ਦੇਖ ਸਕੀਏ ਕਿ ਕਿਹਦੇ ਇਮੋਸ਼ਨਸ ਡਾਊਨ ਹੋ ਰਹੇ ਨੇ। ਨਾ ਕੋਈ ਸ਼ਾਇਦ ਇੱਦਾਂ ਦਾ ਹੈ ਹੀ ਆ ਕਿ ਬੰਦਾ ਕਿਤੇ ਜਾ ਕੇ ਦੱਸ ਸਕੇ ਕਿ ਜੀ ਮੈਨੂੰ ਇੱਦਾਂ ਇਮੋਸ਼ਨਲੀ ਡਾਊਨ ਕਰ ਰਹੇ ਨੇ, ਇਮੋਸ਼ਨਲੀ ਮੈਨੂੰ ਟਾਂਚ ਮਾਰ ਰਹੇ ਨੇ। ਅਤੇ ਨਾ ਇੱਦਾਂ ਦੀ ਕੋਈ ਟੀਚਿੰਗ ਹੀ ਹੈ ਪਬਲਿਕ ਨੂੰ। ਜੇ ਤੁਹਾਨੂੰ ਕੋਈ ਇਮੋਸ਼ਨਲੀ ਇੱਦਾਂ ਡਾਊਨ ਕਰ ਰਿਹਾ, ਇੱਦਾਂ ਕੋਈ ਟਾਂਚ ਮਾਰ ਰਿਹਾ, ਤਾਂ ਤੁਸੀਂ ਉਹਦੀ ਇਸ ਜਗ੍ਹਾ 'ਤੇ ਆਪਣਾ ਦੱਸੋ ਜਾ ਕੇ। ਇਸ ਕਰਕੇ ਜਿਹੜੇ ਬੰਦੇ ਇਮੋਸ਼ਨਲੀ ਡਾਊਨ ਹੋ ਜਾਂਦੇ ਨੇ, ਇਮੋਸ਼ਨਲੀ ਜਿਹੜੇ ਡਾਊਨ ਹੁੰਦੇ ਨੇ, ਉਹ ਫਿਰ ਕੀ ਹੁੰਦਾ ਕਿ 1 ਸਾਲ ਨਿਕਲ ਅਤੇ 2 ਸਾਲ ਨਿਕਲ, ਜਿੰਨੀ ਉਹਨਾਂ ਦੀ ਸਹਿਣ ਸ਼ਕਤੀ ਆ, ਅਤੇ ਇੱਕ ਦਿਨ ਉਹ ਇੱਦਾਂ ਦਾ ਫਿਰ ਉਹ ਕ੍ਰਾਈਮ ਕਰ ਦਿੰਦੇ ਨੇ ਜਿਹਨਾਂ ਨੂੰ ਉਹਦੀ ਲਾਈਫ ਤਾਂ ਸਪੋਇਲ ਹੁੰਦੀ। ਕਿਉਂਕਿ ਸਾਡੇ ਸਿਸਟਮ ਹੈ ਨਹੀਂ, ਨਾ ਉਹਨਾਂ ਨੇ ਪਿੱਛੋਂ ਹਿਸਟਰੀ ਚੈੱਕ ਕਰਨੀ ਕਿ ਬੰਦੇ ਦੇ ਕੀ ਇਮੋਸ਼ਨ ਸੀ, ਕਿੱਥੇ ਹਿੱਟ ਹੋਇਆ। ਸਾਡੇ ਦਾ ਇਹ ਹੁੰਦਾ ਕਿ ਦੱਬ ਲਓ ਬੰਦੇ ਨੂੰ ਅਤੇ ਬਸ ਆਪਣੀ ਜਿਹੜੀ ਭੜਾਸ ਕੱਢ ਲਓ ਜਿਹੜੀ ਕੱਢਣੀ ਆ। ਸਾਡੇ ਦਾ ਸਿਸਟਮ ਇਹ ਆ। ਇਹ ਸਿਸਟਮ ਜਿਹੜਾ ਠੀਕ ਹੋਣਾ ਹੀ ਇਸ ਤਰ੍ਹਾਂ ਹੈ ਕਿ ਜਿੰਨਾ ਟਾਈਮ ਆਪਾਂ ਸਬਕੌਂਸ਼ੀਅਸ ਮਾਈਂਡ ਨੂੰ ਨਹੀਂ ਸਮਝਦੇ, ਜਿੰਨਾ ਟਾਈਮ ਆਪਾਂ ਇਮੋਸ਼ਨਸ ਨੂੰ ਨਹੀਂ ਸਮਝਦੇ, ਜਿੰਨਾ ਟਾਈਮ ਆਪਾਂ ਹੈਬਿਟਸ ਨੂੰ ਨਹੀਂ ਸਮਝਦੇ। ਹੈਬਿਟਸ ਕਿਸ ਤਰ੍ਹਾਂ ਚੇਂਜ ਹੋਣੀਆਂ ਨੇ? ਹੈਬਿਟਸ ਇੱਕ ਤਾਂ ਜਿਹੜੇ ਇਮੋਸ਼ਨਸ ਨੇ, ਇਮੋਸ਼ਨਲੀ ਜਦੋਂ ਬੰਦਾ ਹਿੱਟ ਹੁੰਦਾ, ਉਦੋਂ ਜਿਹੜੀਆਂ ਹੈਬਿਟਸ ਨੇ ਚੇਂਜ ਹੋ ਜਾਂਦੀਆਂ ਨੇ। ਇੱਕ ਬਹੁਤ ਹੀ ਜਿਹੜਾ ਗੁੱਡ ਪਰਸਨ ਹੁੰਦਾ, ਉਹ ਬੈਡ ਹੋਣਾ ਸ਼ੁਰੂ ਹੋ ਜਾਂਦਾ, ਉਹਦੀਆਂ ਹੈਬਿਟਸ ਬੈਡ ਹੋ ਜਾਂਦੀਆਂ ਜੇ ਉਹ ਇਮੋਸ਼ਨਲੀ ਹਿੱਟ ਹੋਈ ਜਾਵੇ। ਇਹ ਆਪਣਾ ਸੈਕਿੰਡ ਪੁਆਇੰਟ ਆ ਗਿਆ, ਜਿਹੜਾ ਇਮੋਸ਼ਨਲੀ ਜਦੋਂ ਬੰਦਾ ਹਿੱਟ ਹੁੰਦਾ, ਉਦੋਂ ਵੀ ਜਿਹੜੀਆਂ ਹੈਬਿਟਸ ਆ ਉਹ ਖਰਾਬ ਹੋ ਜਾਂਦੀਆਂ ਆਪਣੇ ਇਨਸਾਨਾਂ ਦੀਆਂ। ਇਸ ਕਰਕੇ ਇਹ ਚੀਜ਼ ਦਾ ਵੀ ਧਿਆਨ ਰੱਖਣਾ ਜ਼ਰੂਰੀ ਆ। ਜਿਹੜੀ ਪਬਲਿਕ ਆ, ਪਬਲਿਕ ਦੇ ਵਿੱਚ ਮੇਨ ਚੀਜ਼ਾਂ ਹੁੰਦੀਆਂ। ਇੱਕ ਤਾਂ ਉਹਦੇ ਇਮੋਸ਼ਨਸ ਨੇ, ਉਹ ਨਾ ਪਬਲਿਕ ਕਿਸੇ ਨੂੰ ਕੁਛ ਕਹਿੰਦੀ ਵੀ ਨਹੀਂ। ਪਬਲਿਕ ਨੇ ਆਪਣਾ ਸਵੇਰੇ ਕੰਮ 'ਤੇ ਜਾਣਾ, ਸ਼ਾਮ ਨੂੰ ਆ ਜਾਣਾ, ਅਤੇ ਪਬਲਿਕ ਨੂੰ ਇਮੋਸ਼ਨਲੀ ਹਿੱਟ ਕਰਨ ਦਾ ਕੋਈ ਫਾਇਦਾ ਵੀ ਨਹੀਂ।
ਜੇ ਪਬਲਿਕ ਨੂੰ ਇਮੋਸ਼ਨਲੀ ਆਪਾਂ ਹਿੱਟ ਕਰਾਂਗੇ ਤਾਂ ਕੀ ਹੋਏਗਾ, ਉਹ ਆਖਿਰ ਕਿਤੇ ਨਾ ਕਿਤੇ ਮੀਨਸ ਕੁਛ ਕਰ ਦੇਣਗੇ, ਤਾਂ ਫਿਰ ਮੁੜ ਕੇ ਉਹਨਾਂ ਨੂੰ ਇੱਦਾਂ ਜਿਹੜਾ ਕਾਨੂੰਨ ਦੇ ਹੱਥ ਚੜ੍ਹ ਜਾਣਗੇ। ਤੇ ਪਰ ਹੁਣ ਇਹ ਕਿਸੇ ਨੇ ਵੀ ਨਹੀਂ ਦੇਖਣਾ ਕਿ ਬੰਦੇ ਨੂੰ, ਲੋਕਾਂ ਨੂੰ ਇਮੋਸ਼ਨਲੀ ਹਿੱਟ ਕੀਤਾ ਜਾ ਰਿਹਾ। ਇਹ ਚੀਜ਼ਾਂ ਦੀ ਸਟੱਡੀ ਵੀ ਹੋਣੀ ਜ਼ਰੂਰੀ ਆ, ਮੀਨਸ ਸਾਰੇ ਸਿਸਟਮ ਦੇ ਵਿੱਚ, ਕਿ ਇਮੋਸ਼ਨਸ ਨੂੰ ਦੇਖਿਆ ਜਾਵੇ। ਜਿੰਨੇ ਵੀ ਕ੍ਰਾਈਮ ਹੋਏ ਨੇ ਉਹਨਾਂ ਨੂੰ ਦੇਖਿਆ ਜਾਵੇ ਕਿ ਉਹ ਬੰਦਿਆਂ ਦੀ ਹਿਸਟਰੀ ਕੀ ਸੀ, ਕਿਸ ਤਰ੍ਹਾਂ ਉਹਨਾਂ ਨੂੰ ਇਮੋਸ਼ਨਲੀ ਹਿੱਟ ਕੀਤਾ ਗਿਆ। ਅਤੇ ਇਮੋਸ਼ਨਲੀ ਜਦੋਂ ਹਿੱਟ ਹੁੰਦਾ ਬੰਦਾ, ਤਾਂ ਫਿਰ ਤਾਂ ਉਹ ਕੀ ਕਰੇਗਾ, ਇਮੋਸ਼ਨਲੀ ਹਿੱਟ ਹੋ ਕੇ ਦੱਸੋ ਹੁਣ ਕੀ ਕਰੇਗਾ। ਜੇ ਹੁਣ ਸਾਰੇ ਗੱਲ ਆਪਣੇ 'ਤੇ ਲੈ ਕੇ ਦੇਖ ਲਓ, ਕੱਲ੍ਹ ਆਪਾਂ ਟਾਕ 'ਚ ਇਹੀ ਗੱਲ ਕੀਤੀ ਸੀ, ਇੱਕ ਟੈਕਨੀਕ ਆਪਾਂ ਜਿਹੜੀ ਇੱਕ ਐਕਸਪੀਰੀਅੰਸ ਤੋਂ ਆਪਾਂ ਸ਼ੇਅਰ ਕੀਤੀ ਸੀ, ਕਿ ਜੇ ਤੁਹਾਨੂੰ ਕੁਛ ਵੀ ਨਹੀਂ ਸਮਝ ਆ ਰਿਹਾ ਨਾ, ਤਾਂ ਆਪਣੀ ਪਰਸਨੈਲਿਟੀ ਨੂੰ ਦੂਜੇ ਦੀ ਜਗ੍ਹਾ 'ਤੇ ਰੱਖ ਕੇ ਦੇਖ ਲਓ। ਹੁਣ ਜਿਹੜੇ ਬੰਦੇ ਇਮੋਸ਼ਨਲੀ ਹਿੱਟ ਹੋਏ ਨੇ ਪਹਿਲਾਂ, ਫਿਰ ਉਹਨਾਂ ਨੇ ਕੋਈ ਕ੍ਰਾਈਮ ਕਰਤਾ, ਉਸ ਤੋਂ ਬਾਅਦ ਉਹਨਾਂ ਨੂੰ ਮਾਰ ਪਈ, ਜ਼ਿੰਦਗੀ ਉਹਨਾਂ ਦੀ ਖਰਾਬ ਹੋ ਗਈ। ਹੁਣ ਉਹਨਾਂ ਦੀ ਜਗ੍ਹਾ 'ਤੇ ਜਿਹੜੇ ਬੰਦੇ ਤਕੜੇ ਨੇ ਜੀ, ਜਿਹੜੇ ਪਾਵਰਫੁੱਲ ਨੇ, ਜਿਹੜੇ ਦੇਸ਼ ਨੂੰ ਠੀਕ ਕਰਨਾ ਚਾਹੁੰਦੇ ਨੇ, ਉਹ ਉਹਨਾਂ ਦੀ ਜਗ੍ਹਾ 'ਤੇ ਆਪਣੇ ਆਪ ਨੂੰ ਰੱਖ ਕੇ ਦੇਖਣ। ਜੇ ਉਹਨਾਂ ਨੂੰ ਇਮੋਸ਼ਨਲੀ ਇੱਦਾਂ ਹਿੱਟ ਕੀਤਾ ਜਾਂਦਾ 1 ਸਾਲ 2 ਸਾਲ 3 ਸਾਲ, ਅਤੇ ਉਹਨਾਂ ਦੀਆਂ ਹੈਬਿਟਸ 'ਚ ਚੇਂਜ ਆਉਣਾ ਹੀ ਸੀ। ਫਿਰ ਜੇ ਮੀਨਸ ਉਹ ਕ੍ਰਾਈਮ ਕਰਦੇ, ਤਾਂ ਉਸ ਤੋਂ ਬਾਅਦ ਫੈਸਲਾ ਵੀ ਇਹ ਹੁੰਦਾ ਕਿ ਜੀ ਇਹ ਤਾਂ ਮੁਜਰਮ ਹੈ, ਅਤੇ ਫਿਰ ਕੀ ਹੋਣਾ ਸੀ। ਫਿਰ ਤੁਸੀਂ ਦੇਖੋ ਕਿ ਬੇਗੁਨਾਹ ਬੰਦੇ ਹੋਣ ਦੇ ਬਾਵਜੂਦ ਵੀ ਸਾਨੂੰ ਜਿਹੜੀ ਸਜ਼ਾ ਹੋਣੀ ਸੀ, ਜ਼ਿੰਦਗੀਆਂ ਖਰਾਬ ਹੋ ਜਾਣੀਆਂ ਸੀ। ਇਸ ਦੇ ਨਾਲ ਫ਼ਰਕ ਸਾਰਾ ਦੇਸ਼ ਨੂੰ ਪੈਂਦਾ, ਲੋਕਾਂ ਨੂੰ ਕੋਈ ਫ਼ਰਕ ਨਹੀਂ ਪੈਂਦਾ। ਹੁਣ ਜਿਹਦੀ ਜ਼ਿੰਦਗੀ ਖਰਾਬ ਹੋ ਗਈ, ਉਹ ਅਗਲਾ ਬੈਠੇ ਨੇ ਸਾਰੇ, ਅਤੇ ਜਿਨ੍ਹਾਂ ਦੀ ਜ਼ਿੰਦਗੀ ਥੋੜ੍ਹੀ ਬਹੁਤ ਚੱਲ ਰਹੀ ਹੈ ਅਤੇ ਉਹ ਚਲਾ ਰਹੇ ਨੇ। ਪਰ ਜਦੋਂ ਇਸ ਤਰ੍ਹਾਂ ਆਪਾਂ ਨਹੀਂ ਦੇਖਦੇ ਇਮੋਸ਼ਨਲਸ ਕੀ ਨੇ, ਕਿਸ ਤਰ੍ਹਾਂ ਇਹ ਹਿੱਟ ਹੋ ਰਹੇ ਨੇ, ਅਤੇ ਉਹਦੇ ਨਾਲ ਖਰਾਬ ਦੇਸ਼ ਹੀ ਹੁੰਦਾ। ਕਿਉਂਕਿ ਦੇਸ਼ ਦੀ ਉਮਰ ਸਭ ਤੋਂ ਜ਼ਿਆਦਾ, ਇਨਸਾਨ ਦੀ ਤਾਂ ਉਮਰ ਹੈਗੀ ਆ, ਤੁਸੀਂ ਕਹਿ ਲਓ ਕਿ 70 ਸਾਲ। 70 ਸਾਲ ਤੋਂ ਬਾਅਦ ਬੰਦਾ 80 ਦਾ ਹੋ ਜਾਏਗਾ। ਅਤੇ ਦੇਸ਼ ਦੀ ਸਾਡੇ ਦੀ ਕਿੰਨੀ ਉਮਰ ਆ ਉਹ ਦੇਖੋ। 5000 ਸਾਲ ਦਾ ਸਾਡਾ ਜਿਹੜਾ ਸਾਨੂੰ ਪਤਾ ਹੀ ਆ, 5000 ਸਾਲ ਤੋਂ ਪਹਿਲਾਂ ਕਿੰਨੀ ਉਮਰ ਸੀ, ਅਤੇ ਅੱਗੇ ਕਿੰਨੇ ਹਜ਼ਾਰ ਸਾਲ ਦੇਸ਼ ਨੇ ਜਿਉਂਦਾ ਰਹਿਣਾ, ਉਹ ਨਹੀਂ ਆਪਾਂ ਦੇਖਦੇ। ਕਿ ਦੇਸ਼ ਦੀ ਉਮਰ ਵੀ ਦੇਖ ਲਿਆ ਕਰੋ ਨਾ। ਜਦੋਂ ਕੋਈ ਇੱਦਾਂ ਮੈਂ ਵਿੱਚ ਆਵੇ ਕਿ ਉਹ ਬੰਦੇ ਦਾ ਨੁਕਸਾਨ ਕਰ ਦਿਓ, ਉਹਨੂੰ ਖ਼ਤਮ ਕਰ ਦਿਓ, ਉਹਨੂੰ ਡਾਊਨ ਕਰ ਦਿਓ, ਇਹ ਜ਼ਰੂਰ ਦੇਖਿਆ ਕਰੋ ਕਿ ਆਪਣੀ ਉਮਰ ਕਿੰਨੀ ਹੈ, 70 80 90 ਸਾਲ ਆ, ਅਤੇ ਦੇਸ਼ ਦੀ ਉਮਰ 5000 ਸਾਲ 10000 ਸਾਲ। ਅਤੇ ਆਪਾਂ ਕੰਮ ਜਿਹੜਾ ਦੇਸ਼ ਵਾਸਤੇ ਕਰਨਾ ਹੈ, ਕਿ ਆਪਣੇ ਵਾਸਤੇ ਜੇ ਕੰਮ ਕਰਾਂਗੇ ਵੀ ਤਾਂ ਉਹਦਾ ਫਾਇਦਾ ਕੋਈ ਨਹੀਂ। ਉਹਦਾ ਜਦੋਂ ਸਾਡੀ ਏਜ ਹੀ ਘੱਟ ਆ, ਦੇਸ਼ ਦੀ ਏਜ ਹੀ ਜ਼ਿਆਦਾ ਹੈ, ਤਾਂ ਫਿਰ ਕੰਮ ਦੇਸ਼ ਵਾਸਤੇ ਕਰਨਾ ਪਏਗਾ। ਇਸ ਕਰਕੇ ਪਬਲਿਕ ਨੂੰ ਮੇਨਟੇਨ ਰੱਖਣਾ, ਠੀਕ ਰੱਖਣਾ, ਅਤੇ ਇਮੋਸ਼ਨਲ ਜਿਹੜੀਆਂ ਸਟੱਡੀਜ਼ ਨੇ, ਜਿਹੜੀਆਂ ਇਮੋਸ਼ਨਸ ਦੇ ਬਾਰੇ ਦੱਸਣ, ਪਬਲਿਕ ਨੂੰ ਕਿਸ ਤਰ੍ਹਾਂ ਹਿੱਟ ਕਰਕੇ ਉਹਨਾਂ ਦੀਆਂ ਹੈਬਿਟਸ ਨੂੰ ਖਰਾਬ ਕੀਤਾ ਜਾਂਦਾ, ਅਤੇ ਕਿਸ ਤਰ੍ਹਾਂ ਇਹ ਸਾਰਾ ਕੁਛ ਜਿਹੜਾ ਆਪਣਾ ਦੇਸ਼ ਹੈ, ਇਹ ਬੁਰੀ ਤਰ੍ਹਾਂ ਜਿਹੜਾ ਹੈ ਖਰਾਬ ਹੋ ਚੁੱਕਾ ਹੈ, ਇਸ ਨੂੰ ਕਿਸ ਤਰ੍ਹਾਂ ਠੀਕ ਕਰੀਏ। ਇਸ ਤਰ੍ਹਾਂ ਤਰੀਕੇ ਨਾਲ ਇਹ ਜਿਹੜੀਆਂ ਹੁਣ ਆਪਾਂ ਜੇ ਗੱਲ ਤਾਂ ਇੰਪੋਰਟੈਂਟ ਕੀਤੀ ਬਹੁਤ, ਅਤੇ ਜੇ ਇਹ ਗੱਲ ਆਪਣੀ ਕਿਤੇ ਵਧੀਆ ਬੰਦਿਆਂ ਕੋਲ ਪਹੁੰਚ ਜਾਵੇ ਤਾਂ ਉਹ ਇਹ ਇਮੋਸ਼ਨਲੀ ਜਿਹੜਾ ਆਪਣੇ ਜਿਹੜੇ ਵੀ ਬੰਦੇ ਹਾਇਰ ਨੇ, ਉਹ ਇੱਕ ਮੋਡਿਊਲ ਬਣਾ ਸਕਦੇ ਨੇ, ਜਿੱਥੇ ਦੱਸਿਆ ਜਾਵੇ ਕਿ ਜਿਹੜੇ ਇਮੋਸ਼ਨਸ ਹੁੰਦੇ ਨੇ ਬੰਦੇ ਨੂੰ ਡਾਊਨ ਕਰਦੇ ਨੇ, ਸੁਸਾਇਟੀ ਨੂੰ ਖ਼ਰਾਬ ਕਰਦੇ ਨੇ। ਇਸ ਕਰਕੇ ਕੋਈ ਵੀ ਇਮੋਸ਼ਨਲੀ ਹਿੱਟ ਨਹੀਂ ਹੋਣਾ ਚਾਹੀਦਾ ਪਬਲਿਕ ਤੋਂ। ਅਤੇ ਉਹਨਾਂ ਦੀਆਂ ਹੈਬਿਟਸ ਜਿਹੜੀਆਂ ਹਾਰਡ ਵਰਕਰ ਦੀ ਹੈਬਿਟਸ ਸੀ, ਜੇ ਆਪਾਂ ਖ਼ਰਾਬ ਹੋ ਗਈਆਂ, ਤਾਂ ਫਿਰ ਤਾਂ ਦੇਸ਼ 'ਚ ਕੀ ਬਚਣਾ। ਅਤੇ ਇਹ ਵੀ ਦੱਸਿਆ ਜਾਵੇ ਕਿ ਦੇਸ਼ ਦੀ ਉਮਰ ਜ਼ਿਆਦਾ ਆ ਅਤੇ ਸਾਡੀ ਘੱਟ ਹੁੰਦੀ ਆ ਇਨਸਾਨ ਦੀ। ਤਾਂ ਇਸ ਕਰਕੇ ਦੇਸ਼ ਦੇ ਹਿਸਾਬ ਨਾਲ ਚੱਲਣਾ ਆ, ਕਿਉਂਕਿ ਦੇਸ਼ ਵਾਸਤੇ ਆਪਾਂ ਕੰਮ ਤਾਂ ਹੀ ਕਰਦੇ, ਕਿਉਂਕਿ ਦੇਸ਼ ਦੀ ਜਾਂ ਦੇਸ਼ ਵੀ ਸਾਡੇ ਨਾਲ ਹੀ ਮਰ ਜਾਏ ਜਦੋਂ ਆਪਾਂ ਮਰਨਾ, ਫਿਰ ਤਾਂ ਜੋ ਮਰਜ਼ੀ ਕਰੀ ਜਾਓ। ਪਰ ਦੇਸ਼ ਆ ਜਿਹੜਾ ਉਹ ਅੱਗੇ 10,000 ਸਾਲ ਆ, 15,000 ਸਾਲ ਆ, 20,000 ਸਾਲ ਆ। ਇਸ ਕਰਕੇ ਦੇਸ਼ ਜਿਹੜਾ ਬਣਿਆ ਰਹੇ, ਅਤੇ ਜਿਹੜੀਆਂ ਪੀੜ੍ਹੀਆਂ ਸਾਡੀਆਂ ਆਉਣ ਵਾਲੀਆਂ, ਉਹ ਵੀ ਅੱਗੇ ਸਿਰ ਉੱਚਾ ਕਰਕੇ ਜਿਉ ਸਕਣ। ਅਤੇ ਸਾਨੂੰ ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਅਤੇ ਅੱਜ ਆਪਾਂ ਇੰਨੀ ਗੱਲ ਕਰਦੇ ਹਾਂ, ਅਤੇ ਤੁਸੀਂ ਕਮੈਂਟ ਸ਼ੇਅਰ ਕਰੋ ਜੇ ਤੁਹਾਨੂੰ ਇਹ ਗੱਲ ਠੀਕ ਲੱਗੀ ਹੈ। ਅਤੇ ਜਿਹੜੀਆਂ ਆਪਾਂ ਟਾਕਸ ਕੀਤੀਆਂ ਹੋਈਆਂ ਨੇ ਉਹ ਵੀ ਇਸੇ ਤਰੀਕੇ ਨਾਲ ਨੇ, ਅਤੇ ਉਹ ਵੀ ਜ਼ਰੂਰ ਸੁਣੋ। ਅਤੇ ਇਸ ਦੇ ਨਾਲ ਹੀ ਆਗਿਆ ਦਿਓ। ਬਹੁਤ ਬਹੁਤ ਧੰਨਵਾਦ।